सौ चाचा एक प्यो, सौ दारू एक क्यो। नुस्खा है कि नक् के जरिए बहुत सारिया दिक्कत परेशानियों का जोड़ा हल है वो किया जाता है। नक् राही असी सह लें और मूँह राही असी सह जो वापस छड़ते हैं और जी सा बीमारी हैगी भी ज़्यादातर जदों फैलती है वह नक् राही फैलती है। जिहड़ियां तस्वीर असीं तुहानूं दिखा रहे हैं ये तस्वीर नक् नाल इलाज करन दीआं ने। की होंदा जदों नक् दे विच ड्रॉप आए की एहसास की होया? सांस वगैरह बड़ा वधिया आन लगा। अच्छा, तो वैसे भी साह की प्रॉब्लम भी ठीक हुई है। कुछ लोग इदां दे होंदे जिन्हां जिन्हां बहुत छोटे छोटे साह होंदे आ, इदा सह लेंगे ज़्यादातर मूँह राही सह लेंगे क्योंकि नक् बंद होंगे उन्होंने हो चार बॉडियाँ चढ़ के भी इदा का सह आने लग फुलना शुरू हो जाता है। सर वो चीज़ा जड़िया है बिल्कुल खत्म होनी है। असी जी नासिका अमृत हैगी नक् राही जो अंदर जाती है यदा सीधा संबंध साढ़े ब्रेन के नाल आता है। नज़र कमज़ोर नज़र है जी वधनी शुरू हो जाएगी गले वाले पासे नूं आना तो जी थायरॉयड की समस्या आती थायरॉयड ग्रंथियां जिहड़ियां हैगियां आ इन्हें वो कवर करनिया शुरू कर देनियाँ। हैगा थायरॉयड की समस्या तुहाडी गोली जिहड़ी हैगी तुसीं खाने हो थायरॉयड की वो खत्म हो जानी है। सर्वाइकल की समस्या आती है तुसीं माड़ा मोटा भी सिर जिहड़ा हैगा झुकाउंदे हो तो तुहाडे दर्द होना शुरू हो जाता है। इन्हें यह दर्द जिहड़ा सर्वाइकल का इहनूं इन्हें कवर करना शुरू कर देना यह दर्द इन्हें ठीक करना शुरू कर देना है। नक् दे विच रसौलियां बनदियां हैगियां उह साह लैण च भी दिक्कत आउंदी आ ते अगर रसौलियां बन गईयां उहने सानूं प्रॉब्लम देनी आ। बहुत बंदे इदां दे आ सवेर नूं सुत्ते पै उठदे आ उह 20-20 50-50 छिक्कां मारदे हैगे नक् दी समस्या आ जांदी आ। ते तुसीं पाई नक् दे विच नूं इह तां थोड़ा चेहरा क्यों दगदग करन लग गया लाल क्यों हो गया ऐं हो जांदा नी? हांजी, कई बार की होंदा कि रात नूं पे पे नूं अचानक जिहड़ा करंट वांगू लगदा है अचंबित होकर बंदा जिहड़ा उठदा है उहदा भी कितने ना कितने कोई इस फार्मूले नाल कोई फायदा होएगा उहनां नूं? जी बिल्कुल होएगा। घराड़े इन्ने मारदे हैगे व्यंजन चल पैंदा उहनां दा। ठीक है जी, घराड़िया की समस्या इन्हें ठीक करनी है क्योंकि जो नक् दे विच आपां इह नासिका अमृत इह पाउणी शुरू कर ली। ठीक है जी, इन्हें जिहड़े घराड़े वजदे हैगे आवाज़ आउंदी हैगी उह इन्हें ठीक करनी है। माइग्रेन रहिंदा है जिन्हां नूं टिंटस की प्रॉब्लम कन्नां च आवाज़ गूंजदी रहिंदी है हमेशा वो शिकायत करदे आ जी जदों अखां बंद करदे आ पीप की आवाज़ आउंदी आ छां छां की आवाज़ आउंदी आ। मूँह दीआं प्रॉब्लमां ने ठीक करनियां मूँह दीआं प्रॉब्लमां किवें ठीक करेगी जी? पाउणी तां असीं दवाई नक् दे विच आ पाउणी तां बुंदा असीं नक् दे विच ने ते तुसीं कह रहे हो कि मूँह दीआं समस्यावां वी ठीक कर देणियां? दंत शूल जिहड़ा हैगा उह इहने ठीक करना क्योंकि जिहड़ियां छाती तों उपर दीआं समस्यावां हैगियां आ उह सारियां नासिका दे नाल जुड़ियां होईआं। असीं फ्री ऑफ कॉस्ट उन्हां दा ट्रीटमेंट शुरू करांगे इत्थे साढ़े कोल आ के वह नक् दे विच रोज़ाना जिहड़ियां ड्रॉप्स हैगियां नासिका अमृत दियां वह पवा सकदे हैगे आ ते अपना जिहड़ी भी उन्हां नूं प्रॉब्लम हैगी आ जिहड़ी भी कोई समस्या दे नाल उह जूझ रहे आ ते उह प्रॉब्लम अपनी हल करवा सकदे आ। सलाम नमस्ते सत श्री अकाल हकीकत टीवी पंजाबी देख रहे हो तुसीं तुहाडे नाल मैं हाँ कासिफ फारूकी। तस्वीरां इस वेले तुहानूं असीं दिखा रहे हाँ ये वो तस्वीरां ने जिस नूं सोच के तुसीं एक बार जरूर हैरान हो जाओगे क्योंकि तुसीं हुण तक जिहड़ा कोई फार्मूला कोई नुस्खा है वो असीं जिहड़ी मैडिसन है मूँह राही असी लैंदे हाँ बहुत बार असीं धुन दे विच भी कई बार बहुत ज़्यादा जिहड़े तेल ने वो इस्तेमाल करदे हाँ पर जिहड़ियां तस्वीरां असीं तुहानूं दिखा रहे हैं ये तस्वीरां नक् नाल इलाज करन दीआं ने। नक् नाल इलाज नक् दे जरिए इलाज किवें हुंदा है किस तरीके नाल हुंदा है थोड़ी मुलाकात है जिहड़ी असीं अज वैद संजीव जी होरां नाल करवा रहे हैं जिन्हां ने एक नवां नुस्खा लैके आंदा है। नुस्खा है कि नक् दे जरिए बहुत सारिया दिक्कतां परेशानियों का जिहड़ा हल है वो किया जाता है कितने किया जाता है किवें किया जाता और की दावा है ये मैं नहीं कह रहा ये दावा है जिहड़ा वो कर रहे ने वैद संजीव जी। पहले उन्होंने स्वागत कर लें किसी जान पहचान दे मोहताज नहीं वैद जी बहुत बहुत स्वागत है हकीकत टीवी पंजाबी दे। बहुत धन्यवाद सर, थैंक यू जी। हुण तक असीं तुहानूं वेखदे सी कि तुसीं धुन दे जरिए बहुत नुस्खे तुसीं सांझे कीते ने कि किवें इलाज किया जा सकता है। अज तुसीं नक् फड़ लिया ते नक् दे विच तुसीं जिहड़ा ये की फार्मूला लैके आ रहे हो और की नुस्खा है?
देखो सर तुहाडी गल बिल्कुल सही है भी पहला आपां धुनी दे जरिए नाभी दे जरिए लोगों का इलाज किया क्योंकि नाभी एक इदां दी चीज़ है जिहदे नाल साडे शरीर दीआं 72,000 नसां जुड़ियां हुई हैं। असीं इह गल कहिंदे आ कि बच्चा जदों माँ दे पेट च हुंदा माँ दे गर्भ च हुंदा नाभी राही बच्चे नूं खुराक जांदी आ नाभी राही बच्चा साह लैंदा लेकिन जदों बच्चा माँ दे गर्भ चों बाहर आउंदा फिर जिहड़ी साह लैण दी प्रक्रिया आ ਉਹ ਨੱਕ ਰਾਹੀਂ ਸ਼ੁਰੂ ਹੋ ਜਾਂਦੇ ਆ ਨੱਕ ਰਾਹੀਂ ਅਸੀਂ ਸਾਹ ਲੈਂਦੇ ਹਾਂ ਔਰ ਮੂੰਹ ਰਾਹੀਂ ਅਸੀਂ ਸਾਹ ਜਿਹੜਾ ਉਹ ਵਾਪਸ ਛੱਡਦੇ ਹੈਗੇ ਹਾਂ ਔਰ ਜਿਹੜੀ ਸਾਡੀ ਬਿਮਾਰੀ ਹੈਗੀ ਆ ਉਹ ਵੀ ਜ਼ਿਆਦਾਤਰ ਜਦੋਂ ਫੈਲਦੀ ਆ ਉਹ ਨੱਕ ਰਾਹੀਂ ਫੈਲਦੀ ਆ ਕਿਉਂਕਿ ਜਰਮਸ ਜਿਹੜੇ ਹੈਗੇ ਆ ਕੀਟਾਣੂ ਜਿਹੜੇ ਹੈਗੇ ਉਹ ਸਾਡੇ ਨੱਕ ਰਾਹੀਂ ਅੰਦਰ ਜਾਂਦੇ ਜੀ ਕਿਵੇਂ ਜੀ ਔਰ ਜਦੋਂ ਦੇਖੋ ਚਾਰੇ ਪਾਸੇ ਪੋਲਿਊਸ਼ਨ ਹੈ ਪ੍ਰਦੂਸ਼ਣ ਹੈ ਲਗਾਤਾਰ ਜਿਹੜੇ ਹੈਗੇ ਆ ਕੀਟਾਣੂ ਆ ਜਾਂ ਕਿੰਨੇ ਪ੍ਰਕਾਰ ਦਾ ਪ੍ਰਦੂਸ਼ਣ ਜਿਹੜਾ ਹੈਗਾ ਆ ਉਹ ਚੁਗਰਦੇ ਦੇ ਵਿੱਚ ਆਪਾਂ ਮਹਿਸੂਸ ਕਰਦੇ ਹੈਗੇ ਹਾਂ ਉਹ ਕੀਟਾਣੂ ਜਦੋਂ ਨੱਕ ਰਾਹੀਂ ਸਾਡੇ ਅੰਦਰ ਜਾਂਦੇ ਆ ਅਸੀਂ ਬਿਮਾਰ ਹੁੰਦੇ ਹਾਂ ਸਭ ਤੋਂ ਪਹਿਲਾਂ ਜਦੋਂ ਨੱਕ ਰਾਹੀਂ ਕੀਟਾਣੂ ਅੰਦਰ ਚਲ ਗਿਆ ਸਾਨੂੰ ਸਾਹ ਦੀ ਪ੍ਰੋਬਲਮ ਆਉਂਦੀ ਆ ਅੱਜ ਕੱਲ੍ਹ ਤੁਸੀਂ ਦੇਖੋ ਬਹੁਤ ਸਾਰੇ ਲੋਕ ਇੱਦਾਂ ਦੇ ਹੈਗੇ ਜਿਹਨਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤ ਹੈਗੀ ਆ ਪਿੱਛੇ ਜਾ ਤਾਂ ਕਹਿੰਦੇ ਜੀ ਆਕਸੀਜਨ ਬਹੁਤ ਘੱਟ ਗਈ ਉਹ ਆਕਸੀਜਨ ਸਾਡੇ ਅੰਦਰੋਂ ਵੀ ਘਟੀ ਹੈ ਨਾ ਚੁਗਿਰਦੇ ਦੇ ਵਿੱਚ ਤਾਂ ਜੋ ਹੈਗਾ ਉਹ ਸਾਨੂੰ ਦੀਦਾ ਹੀ ਜਾਵੇ ਪ੍ਰਦੂਸ਼ਣ ਜਿੰਨਾ ਵੀ ਹੈਗਾ ਲੇਕਿਨ ਸਾਡੇ ਔਰਗਨ ਵੀ ਇੰਨਾ ਕੰਮ ਨਹੀਂ ਨਾ ਕਰ ਰਹੇ ਵੀ ਜਿਹੜੀ ਆਕਸੀਜਨ ਜਿੰਨੀ ਵੀ ਸਾਨੂੰ ਮਿਲ ਰਹੀ ਆ ਅਸੀਂ ਉਹ ਮੇਨਟੇਨ ਕਰ ਸਕੀਏ ਆਪਣੀ ਬੋਡੀ ਦੇ ਅੰਦਰ ਆਕਸੀਜਨ ਘੱਟ ਗਈ ਜਦੋਂ ਆਕਸੀਜਨ ਘਟਣੀ ਹੈਗੀ ਆ ਤਾਂ ਸਾਨੂੰ ਦਿਮਾਗੀ ਜਿਹੜੀ ਹੈਗੀ ਆ ਕੋਈ ਨਾ ਕੋਈ ਪ੍ਰੋਬਲਮ ਆਉਣੀ ਆ ਸਾਡੀ ਯਾਦਦਾਸ਼ਤ ਜਿਹੜੀ ਹੈਗੀ ਆ ਮੈਮਰੀ ਲੋਸ ਹੋਣੀ ਆ ਸਾਡੀ ਸਾਨੂੰ ਸਟਰੈਸ ਰਹਿਣੀ ਆ ਸਾਨੂੰ ਸਿਰ ਦਰਦ ਰਹਿਣਾ ਜਦੋਂ ਸਾਡੇ ਸਿਰ 'ਚ ਆਕਸੀਜਨ ਨਹੀਂ ਹੈਗੀ ਸਾਨੂੰ ਸਿਰ ਦਰਦ ਰਹੇਗਾ ਔਰ ਸਿਰ ਦਰਦ ਲਗਾਤਾਰ ਅਗਰ ਹੋਣਾ ਸ਼ੁਰੂ ਹੋ ਗਿਆ ਫਿਰ ਉਹ ਮਾਈਗ੍ਰੇਨ ਬਣਦਾ ਜਦੋਂ ਮਾਈਗ੍ਰੇਨ ਬਣਦਾ ਹੈਗਾ ਉਹਦਾ ਸਰੀਰ ਦੇ ਸਾਡੇ ਪੂਰਾ ਅਸਰ ਜਿਹੜਾ ਹੈਗਾ ਆ ਪੈਰਾਂ ਤੱਕ ਵੀ ਅਸੀਂ ਮਹਿਸੂਸ ਕਰਾਂਗੇ ਉਸ ਮਾਈਗ੍ਰੇਨ ਇਹਦੇ ਨਾਲ ਨਾਲ ਅੱਜ ਕੱਲ੍ਹ ਦੀ ਆਪਾਂ ਗੱਲ ਕਰੀਏ ਨੱਕ ਦੇ ਵਿੱਚ ਰਸੌਲੀਆਂ ਬਣਦੀਆਂ ਹੈਗੀਆਂ ਉਹ ਸਾਹ ਲੈਣ 'ਚ ਵੀ ਦਿੱਕਤ ਆਉਂਦੀ ਆ ਅਤੇ ਅਗਰ ਰਸੌਲੀਆਂ ਬਣ ਗਈਆਂ ਉਹਨੇ ਸਾਨੂੰ ਪ੍ਰੋਬਲਮ ਦੇਣੀ ਆ ਬਹੁਤ ਬੰਦੇ ਇੱਦਾਂ ਦੇ ਆ ਸਵੇਰ ਨੂੰ ਸੁੱਤੇ ਪੇ ਉੱਠਦੇ ਆ ਉਹ 20-50 ਛਿੱਕਾਂ ਮਾਰਦੇ ਹੈਗੇ ਆ ਨੱਕ ਦੀ ਸਮੱਸਿਆ ਜਾਂਦੀ ਆ ਕਿਉਂਕਿ ਜਿਹੜਾ ਸਾਡਾ ਦਿਮਾਗ ਆ ਜਿਹੜਾ ਸਾਡਾ ਬ੍ਰੇਨ ਆ ਜਿਹੜਾ ਸਾਡਾ ਸਿਰ ਆ ਅਸੀਂ ਸਾਰਾ ਕੁਛ ਇਹਦੇ ਨਾਲ ਕੰਟਰੋਲ ਕਰਦੇ ਹਾਂ ਇਸ ਚੀਜ਼ ਦੇ ਨਾਲ ਹੈ ਨਾ ਔਰਗਨ ਜਿਹੜੇ ਹੈਗੇ ਦੇਖੋ ਹਾਰਟ ਦਾ ਆਪਣਾ ਕੰਮ ਹੈਗਾ ਸਾਡੀਆਂ ਕਿਡਨੀਆਂ ਉਹਨਾਂ ਦਾ ਆਪਣਾ ਕੰਮ ਹੈਗਾ ਇਹ ਚੀਜ਼ਾਂ ਜਿਹੜੀਆਂ ਕੰਮ ਕਰਦੀਆਂ ਹੈਗੀਆਂ ਲੇਕਿਨ ਜੇ ਕਿਸੇ ਬੰਦੇ ਦਾ ਦਿਮਾਗੀ ਸੰਤੁਲਨ ਜਿਹੜਾ ਉਹ ਖਰਾਬ ਹੋ ਗਿਆ ਠੀਕ ਹੈ ਜੀ ਅਤੇ ਦਿਲ ਸਾਡਾ ਕੰਮ ਵੀ ਕਰ ਰਿਹਾ ਸੀ ਕਹਿੰਦੇ ਪਾਗਲ ਹੈ ਦਿਲ ਤਾਂ ਸਾਡਾ ਕੰਮ ਕਰ ਰਿਹਾ ਕਿਡਨੀ ਤਾਂ ਸਾਡੀ ਕੰਮ ਕਰ ਰਹੀ ਆ ਸਾਨੂੰ ਕੋਈ ਚੀਜ਼ ਯਾਦ ਨਹੀਂ ਰਹਿੰਦੀ ਅੱਜ ਕੱਲ੍ਹ ਨਿਆਣੇ ਸਕੂਲਾਂ ਦੇ ਵਿੱਚ ਜਾਂਦੇ ਆ ਪੜ੍ਹਦੇ ਆ ਉਹ ਉਦੋਂ ਤਾਂ ਯਾਦ ਹੁੰਦਾ 10 ਮਿੰਟ ਬਾਅਦ ਸਭ ਭੁੱਲ ਜਾਂਦੇ ਆ ਲੋਕ ਗੁਰਦੁਆਰਿਆਂ ਮੰਦਰਾਂ 'ਚ ਜਾ ਕੇ ਮਨ ਇਕਾਗਰ ਨਹੀਂ ਕਰ ਪਾਉਂਦੇ ਧਿਆਨ ਹੀ ਨਹੀਂ ਲੱਗਦਾ ਹੈ ਨਾ ਅਸੀਂ ਇੰਨੀ ਸਟਰੈਸ ਦੇ ਵਿੱਚ ਹਾਂ ਵੀ ਮੱਥਾ ਟੇਕ ਕੇ ਬੈਠ ਜਾਈਦਾ ਲੇਕਿਨ ਦਿਮਾਗ ਹੈ ਜਿਹੜਾ ਸਾਡਾ ਉਹ ਆਪਣੇ ਬਿਜ਼ਨਸ ਵਾਲੇ ਪਾਸੇ ਨੂੰ ਗਿਆ ਹੁੰਦਾ ਸਾਨੂੰ ਉੱਥੋਂ ਲੋਸ ਹੋ ਜਾਣਾ ਅਸੀਂ ਮਨ ਇਕਾਗਰ ਹੀ ਨਹੀਂ ਕਰ ਪਾਉਂਦੇ ਮਨ ਇਕਾਗਰ ਕਿੱਦਾਂ ਕਰਨਾ ਕਿਉਂਕਿ ਸਾਡੇ 'ਚੋਂ ਆਕਸੀਜਨ ਘਟੀ ਜਾ ਰਹੀ ਹੈ ਖੁਰਾਕਾਂ ਵੀ ਸਾਡੀਆਂ ਇੱਦਾਂ ਦੀਆਂ ਹੋ ਗਈਆਂ ਵੀ ਅਸੀਂ ਖੁਰਾਕ ਖਾਂਦੇ ਹੈਗੇ ਹਾਂ ਵੀ ਅਸੀਂ ਤੰਦਰੁਸਤ ਹੋਈਏ ਲੇਕਿਨ ਉਹੀ ਖੁਰਾਕ ਸਾਨੂੰ ਬਿਮਾਰ ਕਰ ਰਹੀ ਹੈ ਸਭ ਤੋਂ ਵੱਡੀ ਸਮੱਸਿਆ ਇਹ ਹੈਗੀ ਆ ਵੀ ਜਿਹੜੀ ਸਾਹ ਦੀ ਪ੍ਰਕਿਰਿਆ ਆ ਸਾਡੀ ਠੀਕ ਹੈ ਜੀ ਉਹ ਦਰੁਸਤ ਨਹੀਂ ਰਹੀ ਹੈ ਇਹ ਜਿਹੜਾ ਅਸੀਂ ਨੱਕ ਰਾਹੀਂ ਇਲਾਜ ਕਰਨਾ ਸ਼ੁਰੂ ਕੀਤਾ ਸਾਹ ਦੀ ਪ੍ਰਕਿਰਿਆ ਨੂੰ ਅਸੀਂ ਸੈੱਟ ਕਰਨਾ ਨੱਕ ਜਿਹੜਾ ਹੈਗਾ ਸਾਡਾ ਜਦੋਂ ਉਹਦੀ ਵਿੱਚੋਂ ਸਮੱਸਿਆ ਸਾਡੀ ਹੱਲ ਹੋ ਗਈ ਨੱਕ ਸਾਡਾ ਸਾਫ਼ ਹੋ ਗਿਆ ਦੇਖੋ ਜਿਹੜੀ ਸ਼ੋਰਟ ਬਰੀਦਿੰਗ ਹੁੰਦੀ ਆ ਰਾਤ ਨੂੰ ਸੁੱਤੇ ਪਏ ਲੋਕ ਇੱਦਾਂ ਦੇ ਹੈਗੇ ਆ ਜਿਹਨਾਂ ਦਾ ਕਹਿੰਦੇ ਸੀ ਸੁੱਤਿਆਂ ਪਿਆਂ ਦਾ ਸਾਹ ਰੁਕਦਾ ਉਹਦੇ ਲਈ ਇੱਕ ਟੈਂਪਰੇਰੀ ਸਲਿਊਸ਼ਨ ਕੀਤਾ ਜਾਂਦਾ ਹੈ ਨਾ ਢੂਹੀ ਦੇ ਪਿੱਛੇ ਇੱਦਾਂ ਨਾ ਪਿੱਠ 'ਤੇ ਇੱਕ ਬੋਲ ਬੰਨ੍ਹ ਦਿੱਤੀ ਜਾਂਦੀ ਆ ਜਦੋਂ ਤੁਸੀਂ ਸਿੱਧੇ ਲੇਟਦੇ ਹੋ ਜਦ ਬੋਲ ਚੁੱਭਣੀ ਆ ਉਹ ਬੰਦਾ ਪਾਸਾ ਲੈ ਲੈਂਦਾ ਟੈਂਪਰੇਰੀ ਸਲਿਊਸ਼ਨ ਹੈ ਲੇਕਿਨ ਅਸੀਂ ਇਹਦਾ ਟੈਂਪਰੇਰੀ ਸਲਿਊਸ਼ਨ ਨਹੀਂ ਕਰ ਰਹੇ ਅਸੀਂ ਇਹਦਾ ਪਰਮਾਨੈਂਟ ਸਲਿਊਸ਼ਨ ਕਰ ਰਹੇ ਹਾਂ ਸਾਹ ਦੀ ਪ੍ਰੋਬਲਮ ਤੁਹਾਡੀ ਜਿਹੜੀ ਹੈਗੀ ਆ ਠੀਕ ਹੋ ਜਾਣੀ ਸ਼ੋਰਟ ਬਰੀਥਿੰਗ ਜਿਹੜੀ ਹੈਗੀ ਬਹੁਤ ਵਾਰ ਇਹ ਵੀ ਹੁੰਦਾ ਜੀ ਕਈ ਵਾਰ ਕੀ ਹੁੰਦਾ ਕਿ ਰਾਤ ਨੂੰ ਪੇਪੇ ਨੂੰ ਅਚਾਨਕ ਜਿਹੜਾ ਕਰੰਟ ਵਾਂਗੂ ਲੱਗਦਾ ਅਚੰਬਿਤ ਹੋ ਕੇ ਬੰਦਾ ਜਿਹੜਾ ਉੱਠਦਾ ਉਹਦਾ ਵੀ ਕਿਤੇ ਨਾ ਕਿਤੇ ਕੋਈ ਇਸ ਫਾਰਮੂਲੇ ਨਾਲ ਕੋਈ ਫਾਇਦਾ ਹੋਏਗਾ ਉਹਨਾਂ ਨੂੰ ਜੀ ਬਿਲਕੁਲ ਹੋਏਗਾ ਦੇਖੋ ਸੌਣ ਦੀ ਆਪਾਂ ਅਗਰ ਗੱਲ ਕਰਦੇ ਹੈਗੇ ਹਾਂ ਜਿਹੜੀ ਪ੍ਰੋਪਰ ਨੀਂਦ ਨਹੀਂ ਹੈਗੀ ਜਾਂ ਤਾਂ ਕੁਛ ਲੋਕਾਂ ਨੂੰ ਨੀਂਦ ਬਹੁਤ ਜ਼ਿਆਦਾ ਆਉਂਦੀ ਆ ਜਾਂ ਘੱਟ ਆਉਂਦੀ ਆ ਨਾਸਿਕਾ ਅੰਮ੍ਰਿਤ ਉਹਨੂੰ ਠੀਕ ਕਰੇਗੀ ਠੀਕ ਹੈ ਜੀ ਸੁੱਤੇ ਪਏ ਲੋਕ ਜਿਹੜੇ ਹੈਗੇ ਆ ਉਹ ਆਪ ਤਾਂ ਸੌਂ ਜਾਂਦੇ ਆ ਲੇਕਿਨ ਨਾਲ ਦਾ ਗੁਆਂਢੀ ਜਿਹੜਾ ਸੁੱਤਾ ਪਿਆ ਉਹਨੂੰ ਪਰੇਸ਼ਾਨ ਕਰ ਦਿੰਦੇ ਘਰਾੜੇ ਇੰਨੇ ਮਾਰਦੇ ਹੈਗੇ ਆ ਵਿੰਜਣ ਚੱਲ ਪੈਂਦਾ ਉਹਨਾਂ ਦਾ ਠੀਕ ਹੈ ਜੀ ਘਰਾੜਿਆਂ ਦੀ ਸਮੱਸਿਆ ਇਹਨੇ ਠੀਕ ਕਰਨੀ ਆ ਕਿਉਂਕਿ ਜਦੋਂ ਨੱਕ ਦੇ ਵਿੱਚ ਆਪਾਂ ਇਹ ਨਾਸਿਕਾ ਅੰਮ੍ਰਿਤ ਇਹ ਪਾਉਣੀ ਸ਼ੁਰੂ ਕਰ ਲਈ ਠੀਕ ਹੈ ਜੀ ਇਹਨੇ ਉਹ ਜਿਹੜੇ ਘਰਾੜੇ ਵੱਜਦੇ ਹੈਗੇ ਆ ਆਵਾਜ਼ ਆਉਂਦੀ ਹੈਗੀ ਆ
ਉਹ ਇਹਨੇ ਠੀਕ ਕਰਨੇ ਹੈਗੇ ਆ। ਇਹ ਤੋਂ ਇਲਾਵਾ ਨੱਕ ਦੇ ਵਿੱਚ ਜਿਹੜੀਆਂ ਰਸੌਲੀਆਂ ਬਣਦੀਆਂ ਸਾਡੇ ਪੋਲਿਪਸ ਬਣਦੀਆਂ ਹੈਗੀਆਂ, ਇਹਨੇ ਉਹ ਠੀਕ ਕਰਨੀਆਂ। ਲੋਕ ਵਾਰ ਵਾਰ ਓਪਰੇਸ਼ਨ ਕਰਵਾਉਂਦੇ ਆ, ਨੱਕ ਦਾ ਮਾਸ ਵੱਧ ਜੀ, ਹੱਡੀ ਵੱਧ ਜਾਂਦੀ ਹੈ, ਹੱਡੀ ਵੱਧ ਜਾਂਦੀ, ਮਾਸ ਵੱਧ ਜਾਂਦਾ ਹੈਗਾ, ਓਪਰੇਸ਼ਨ ਕਰਵਾਉਣ ਦੀ ਜ਼ਰੂਰਤ ਨਹੀਂ ਪੈਗੀ, ਇਹ ਠੀਕ ਕਰੇਗਾ। ਮਾਈਗ੍ਰੇਨ ਰਹਿੰਦਾ ਲੋਕ, ਜਿੰਨੇ ਦਿਮਾਗੀ ਕੰਮ ਕਰਦੇ ਆ ਲੋਕ, ਕੰਪਿਊਟਰ ਮੂਹਰੇ ਬੈਠੇ ਆ, ਟੀਚਰ ਹੈਗੇ ਆ, ਜਿਨ੍ਹਾਂ ਦਾ ਸਿੱਧਾ ਸੰਬੰਧ ਦਿਮਾਗ ਦੇ ਨਾਲ ਹੈਗਾ, ਮਾਈਗ੍ਰੇਨ ਰਹਿੰਦਾ, ਉਹਨਾਂ ਨੂੰ ਸਿਰ ਦਰਦ ਰਹਿੰਦਾ ਹਮੇਸ਼ਾ, ਇਹ ਸਿਰ ਦਰਦ ਨੇ ਠੀਕ ਕਰਨਾ। ਕੁਛ ਲੋਕ ਇੱਦਾਂ ਦੇ ਹੁੰਦੇ ਆ ਜਿਨ੍ਹਾਂ ਨੂੰ ਮਿਰਗੀ ਦਾ ਦੌਰਾ ਪੈਂਦਾ, ਮਿਰਗੀ ਹੁੰਦੀ ਹੈਗੀ ਜਿਹਦੇ ਨਾਲ ਸਿਰ ਦੇ ਵਿੱਚ ਕਈ ਵਾਰੀ ਸੱਟ ਚੋਟ ਲੱਗਦੀ ਹੈ, ਕਈ ਵਾਰੀ ਉਹ ਸੱਟ ਚੋਟ ਜਿਹੜੀ ਹੈਗੀ ਆ ਮਾਂ ਦੇ ਗਰਭ ਵਿੱਚ ਵੀ ਲੱਗ ਜਾਂਦੀ, ਉਹਨਾਂ ਨੂੰ ਦੌਰਾ ਪੈਣਾ ਸ਼ੁਰੂ ਹੋ ਜਾਂਦਾ। ਮਿਰਗੀ ਦਾ ਦੌਰਾ ਜਿਹੜਾ ਇਹਨੇ ਠੀਕ ਕਰਨਾ। ਸਟਰੈਸ ਰਹਿੰਦੀ ਆ ਉਹ ਨਾਸਿਕਾ ਅੰਮ੍ਰਿਤ ਨੇ ਠੀਕ ਕਰਨੇ ਹੈਗੇ ਆ। ਉਹ ਲੋਕ ਜਿਨ੍ਹਾਂ ਨੂੰ ਪਰੇਸ਼ਾਨੀ ਹੈਗੀ ਆ ਕਿ ਯਾਦਦਾਸ਼ਤ ਜਿਹੜੀ ਹੈਗੀ ਆ ਉਹ ਬਿਲਕੁਲ ਖਤਮ ਹੁੰਦੀ ਜਾ ਰਹੀ ਆ, ਕੁਛ ਲੋਕਾਂ ਦੀ ਘੱਟ ਉਮਰ ਦੇ ਵਿੱਚ ਵੀ। ਤੁਸੀਂ ਯਾਦਦਾਸ਼ਤ ਦੀ ਗੱਲ ਕਰਦੇ ਹੋ, ਯਾਦਦਾਸ਼ਤ ਤਾਂ ਇਹ ਸਾਡੇ ਇਹ ਹਾਲ ਆ, ਅਸੀਂ ਮੋਬਾਈਲ ਕੱਢ ਲੈਂਦੇ ਹਾਂ, ਅਸੀਂ ਇਹ ਭੁੱਲ ਜਾਂਦੇ ਹਾਂ ਕਿ ਮੋਬਾਈਲ ਕਿਸ ਵਾਸਤੇ ਕੱਢਿਆ ਸੀ ਔਰ ਕਿਹਨੂੰ ਕਾਲ ਕਰਨੀ ਕਾਰਨ ਅਸੀਂ ਕੁਛ ਹੋਰ ਲੱਗ ਜਾਂਦੇ, ਹੈ ਨਾ। ਕਈ ਵਾਰੀ ਮੋਬਾਈਲ ਜਿਹੜਾ ਅਸੀਂ ਜੇਬ 'ਚ ਪਾਇਆ ਹੁੰਦਾ ਜਾਂ ਕੋਈ ਵੀ ਚੀਜ਼ ਹੈਗੀ, ਚਾਬੀ ਕਈ ਵਾਰ ਜੇਬ 'ਚ ਪਾਈ ਹੁੰਦੀ, ਘਰ ਛਾਣ ਮਾਰਦੇ ਹੈਗੇ, ਇੱਦਾਂ ਦੀ ਸਾਡੀ ਜਿਹੜੀ ਹੈ, ਕਿਉਂਕਿ ਦਿਮਾਗ ਹੈ ਨਾ ਜਿਹੜਾ ਉਹ ਸਾਡਾ ਸੰਤੁਲਿਤ ਨਹੀਂ ਹੈ। ਜਿੱਦਾਂ ਆਪਾਂ ਕਹਿੰਦੇ ਹਾਂ ਵੀ ਸਰੀਰ, ਕਾਰਨ ਕੀ ਹੋਇਆ, ਕਾਰਨ ਕੀ ਹੈ ਜੀ ਦਾ, ਹੁਣ ਆਪਾਂ ਇੱਥੇ ਆਈਏ ਕਿ ਦਿਮਾਗ ਸੰਤੁਲਿਤ ਨਹੀਂ ਹੈਗਾ ਤਾਂ ਮੈਮਰੀ ਲੋਕਾਂ ਦੀ ਜਿਹੜੀ ਉਹ ਲੋਸ ਹੋ ਰਹੀ ਹੈ, ਨਿਗਾਹ ਘੱਟ ਰਹੀ ਹੈ, ਗਲੇ ਦੀਆਂ ਪ੍ਰੋਬਲਮਸ ਵੱਧ ਰਹੀਆਂ ਨੇ, ਮਾਨਸਿਕ ਪਰੇਸ਼ਾਨੀ ਬੜੀ ਵੱਧ ਰਹੀਆਂ ਨੇ, ਲੋਕ ਨੇ ਜਿਹੜੇ ਪੁੱਠੇ ਪਾਸੇ ਵਾਲੇ ਪਾਸੇ ਨੂੰ ਬੜੇ ਪੈ ਗਏ ਨੇ, ਕਾਰਨ ਕੀ ਮੰਨਦੇ ਹੋ ਤੁਸੀਂ, ਤੁਹਾਡਾ ਬੜਾ ਲੰਮਾ ਤਜਰਬਾ ਹੈ ਇਸ ਚੀਜ਼ ਦਾ। ਬਹੁਤ ਸਾਰੇ ਕਾਰਨ ਹੈ, ਇੱਕ ਕਾਰਨ ਨੂੰ ਨਹੀਂ ਆਪਾਂ ਫੜ ਕੇ ਚੱਲ ਸਕਦੇ ਹੈਗੇ, ਹੈ ਨਾ, ਵੀ ਕੋਈ ਇੱਕ ਕਾਰਨ ਹੋਊਗਾ, ਕਾਰਨ ਬਹੁਤ ਸਾਰੇ ਆ। ਇਹਦੇ ਵਿੱਚ ਸਾਡਾ ਲਾਈਫ ਸਟਾਈਲ ਵੀ ਇੱਕ ਕਾਰਨ ਹੈਗਾ। ਲਾਈਫ ਸਟਾਈਲ ਜਿਹੜਾ ਹੈਗਾ ਆ ਉਹਦੇ ਵਿੱਚ ਦੇਖੋ, ਅਸੀਂ ਪੈਸੇ ਦੀ ਦੌੜ ਦੇ ਵਿੱਚ ਹੈਗੇ ਹਾਂ, ਅਸੀਂ ਲੋਕ ਜਿਹੜੇ ਹੈਗੇ ਹਾਂ ਅਸੀਂ ਚਾਹੁੰਦੇ ਹਾਂ ਵੀ ਆਪਾਂ ਬਹੁਤ ਸਾਰੀ ਤਰੱਕੀ ਕਰ ਲਈਏ ਜਾਂ ਕੁਛ ਇੱਦਾਂ ਦਾ ਕਰ ਲਈਏ। ਉਹਦੇ ਨਾਲ ਕੀ ਹੈਗਾ, ਸਾਡਾ ਦਿਮਾਗ ਹੈ ਨਾ ਜਿਹੜਾ ਉਹ ਇੱਕ ਥਾਂ 'ਤੇ ਸਥਿਰ ਨਹੀਂ ਹੋ ਰਿਹਾ, ਅਸੀਂ ਲਗਾਤਾਰ ਪੈਸੇ ਦੀ ਦੌੜ ਦੇ ਵਿੱਚ ਪੈ ਗਏ। ਜਦੋਂ ਅਸੀਂ ਪੈਸੇ ਦੀ ਦੌੜ ਦੇ ਵਿੱਚ ਪੈ ਗਏ, ਸਰੀਰ ਵਾਲੇ ਪਾਸਿਓਂ ਤਾਂ ਆਪਾਂ ਭੁੱਲ ਹੀ ਗਏ ਨਾ ਵੀ ਅਸੀਂ ਕੀ ਕਰਨਾ ਹੈਗਾ, ਸਾਡਾ ਸਰੀਰ ਕੀ ਹੈ, ਅਸੀਂ ਐਕਸਰਸਾਈਜ਼ ਕਰਨੀ ਭੁੱਲ ਗਏ। ਉਹਦੇ ਨਾਲ ਨਾਲ ਸਾਡੀ ਖੁਰਾਕ ਹੈ ਜਿਹੜੀ ਉਹਦੇ ਵਿੱਚ ਚੇਂਜਸ ਹੋ ਗਏ ਹਾਂ। ਅਸੀਂ ਜਦੋਂ ਪੁਰਾਣੇ ਸਮੇਂ ਨੂੰ ਦੇਖਦੇ ਹੈਗੇ ਹਾਂ, ਸਾਡੀ ਖੁਰਾਕ ਜਿਹੜੀ ਹੈਗੀ ਆ ਬੜੀ ਸੰਤੁਲਿਤ ਖੁਰਾਕ ਸੀ, ਅਸੀਂ ਸ਼ੁੱਧ ਖਾਣਾ ਖਾਂਦੇ ਸੀ, ਸਾਰਾ ਕੁਛ ਆਪਣੇ ਹੱਥੀਂ ਤਿਆਰ ਕਰਕੇ ਖਾਂਦੇ ਸੀ। ਅੱਜ ਕੱਲ੍ਹ ਸਮੇਂ ਦੀ ਪਾਬੰਦੀ ਇੰਨੀ ਹੋ ਗਈ ਆ ਜਾਂ ਰੁਝੇਵੇਂ ਸਾਡੇ ਇੰਨੇ ਵੱਧ ਗਏ ਆ ਜਾਂ ਅਸੀਂ ਵਧਾ ਲਏ ਆ, ਅਸੀਂ ਹੋਟਲ ਤੋਂ ਖਾਣਾ ਮੰਗਵਾ ਕੇ ਖਾਂਦੇ ਹਾਂ, ਪੈਕੇਜਡ ਫੂਡ ਹੈ ਜਿਹੜਾ ਉਹ ਖਾਂਦੇ ਹਾਂ, ਉਹ ਸਾਨੂੰ ਕਦੇ ਵੀ ਸੰਤੁਲਿਤ ਨਹੀਂ ਮਿਲ ਸਕਦਾ। ਪੈਕੇਜਡ ਫੂਡ ਨੂੰ ਖਰਾਬ ਹੋਣ ਤੋਂ ਬਚਾਉਣ ਲਈ ਹਮੇਸ਼ਾ ਕੈਮੀਕਲ ਦੀ ਵਰਤੋਂ ਕੀਤੀ ਜਾਂਦੀ ਹੈ, ਉਸ ਕੈਮੀਕਲ ਨੇ ਸਾਡੇ ਸਰੀਰ 'ਤੇ ਅਸਰ ਪਾਉਣਾ, ਉਹ ਕੈਮੀਕਲ ਸਿੱਧਾ ਜਿਹੜਾ ਹੈਗਾ ਆ ਸਾਡੇ ਦਿਮਾਗ 'ਤੇ ਵੀ ਅਸਰ ਕਰਦਾ, ਬਾਕੀ ਔਰਗਨਸ ਦੇ ਨਾਲ ਨਾਲ ਸਾਡੇ ਦਿਮਾਗ 'ਤੇ ਵੀ ਅਸਰ ਕਰ ਰਿਹਾ ਉਹ ਕੈਮੀਕਲ ਜਿਹੜਾ। ਇੱਕ ਗੱਲ ਹੋਰ ਦੱਸੋ, ਜਿਹੜਾ ਤੁਸੀਂ ਕਹਿ ਰਹੇ ਹੋ ਕਿ ਨੱਕ ਦੇ ਜ਼ਰੀਏ ਦੋ ਬੂੰਦਾਂ ਪਾਉਣੇ ਹੋ ਤੁਸੀਂ, ਤਿੰਨ ਪਾਉਣੇ ਹੋ, ਚਾਰ ਪਾਉਣੇ ਹੋ, ਕਿਵੇਂ, ਕਿਹੜੇ ਲੋਕਾਂ ਨੂੰ ਫਾਇਦਾ ਹੋਣ ਵਾਲਾ ਤੁਹਾਡੇ ਇਸ ਨੁਸਖੇ ਤੋਂ, ਇਸ ਫਾਰਮੂਲੇ ਤੋਂ ਜਿਹੜੀ ਤੁਸੀਂ ਨਵੀਂ ਖੋਜ ਕੱਢ ਕੇ ਲੈ ਕੇ ਆਏ ਹੋ ਅੱਜ? ਦੇਖੋ, ਜਿਹੜੀ ਇਹ ਨਾਸਿਕ ਅੰਮ੍ਰਿਤ ਹੈਗੀ ਆ, ਮੈਨੂੰ ਤਾਂ ਇੱਦਾਂ ਲੱਗਦਾ ਹੈ ਬਈ ਇਹ ਹਰ ਬੰਦੇ ਦੇ ਕੰਮ ਦੀ ਚੀਜ਼ ਹੈ। ਉਹ ਕਿਵੇਂ? ਇਹਨੂੰ ਆਪਾਂ ਦੋ ਤਰੀਕੇ ਦੇ ਨਾਲ ਦੇਖਣਾ। ਇੱਕ ਤਾਂ ਉਹ ਲੋਕ ਜਿਹੜੇ ਬਿਮਾਰ ਆ, ਜਿਨ੍ਹਾਂ ਬਿਮਾਰੀਆਂ ਦਾ ਮੈਂ ਜ਼ਿਕਰ ਕਰੂੰਗਾ, ਉਹਨਾਂ ਲੋਕਾਂ ਨੇ ਤਾਂ ਵਰਤਣੀ ਹੈ ਕਿਉਂਕਿ ਉਹਨਾਂ ਨੂੰ ਪ੍ਰੋਬਲਮ ਆ ਗਈ, ਉਹ ਇਸ ਪ੍ਰੋਬਲਮ ਤੋਂ ਠੀਕ ਹੋਣਗੇ। ਜਿਵੇਂ ਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਹੈਗੀ ਆ, ਮਾਈਗ੍ਰੇਨ ਰਹਿੰਦਾ ਹੈ ਜਿਨ੍ਹਾਂ ਨੂੰ ਟਿੰਟਸ ਦੀ ਪ੍ਰੋਬਲਮ, ਕੰਨਾਂ 'ਚ ਆਵਾਜ਼ ਗੂੰਜਦੀ ਰਹਿੰਦੀ ਆ, ਹਮੇਸ਼ਾ ਉਹ ਸ਼ਿਕਾਇਤ ਕਰਦੇ ਆ ਜੀ ਜਦੋਂ ਅੱਖਾਂ ਬੰਦ ਕਰਦੇ ਹਾਂ ਪੀਪ ਦੀ ਆਵਾਜ਼ ਆਉਂਦੀ ਆ, ਛਾਂ ਛਾਂ ਦੀ ਆਵਾਜ਼ ਆਉਂਦੀ ਆ, ਉਹਨਾਂ ਨੂੰ ਇਹ ਠੀਕ ਕਰੂਗੀ। ਥਾਇਰਾਇਡ ਇਸ ਚੀਜ਼ ਨੇ ਠੀਕ ਕਰਨਾ ਹੈਗਾ ਕਿਉਂਕਿ ENT ਜਿਹੜੇ ਹੈਗੇ ਉਹ ਇਕੱਠੇ ਜੁੜੇ ਹੁੰਦੇ। ਗਲੇ ਦੀਆਂ ਪ੍ਰੋਬਲਮ ਆ ਗਈਆਂ, ਉਹ ਇਹਨੇ ਠੀਕ ਕਰਨੀਆਂ ਹੈਗੀਆਂ। ਮੂੰਹ ਦੀਆਂ ਪ੍ਰੋਬਲਮਾਂ ਇਹਨੇ ਠੀਕ ਕਰਨੀਆਂ। ਮੂੰਹ ਦੀਆਂ ਪ੍ਰੋਬਲਮਾਂ ਕਿਵੇਂ ਠੀਕ ਕਰੇਗੀ ਜੀ? ਪਾਣੀ ਤਾਂ ਅਸੀਂ ਦਵਾਈ ਨੱਕ ਦੇ ਵਿੱਚ ਆ, ਪਾਣੀ ਤਾਂ ਬੂੰਦਾ ਅਸੀਂ ਨੱਕ ਦੇ ਵਿੱਚ ਨੇ, ਤਾਂ ਤੁਸੀਂ ਕਹਿ ਰਹੇ ਹੋ ਕਿ ਮੂੰਹ ਦੀਆਂ ਸਮੱਸਿਆਵਾਂ ਵੀ ਠੀਕ ਕਰ ਦੇਣੀਆਂ? ਦੰਤ ਸ਼ੂਲ ਜਿਹੜਾ ਹੈਗਾ ਉਹ ਇਹਨੇ ਠੀਕ ਕਰਨਾ, ਕਿਉਂਕਿ ਜਿਹੜੀਆਂ ਛਾਤੀ ਤੋਂ ਉੱਪਰ ਦੀਆਂ ਸਮੱਸਿਆਵਾਂ ਹੈਗੀਆਂ ਆ ਉਹ ਸਾਰੀਆਂ ਨਾਸਿਕਾ ਦੇ ਨਾਲ ਜੁੜੀਆਂ ਹੋਈਆਂ, ਠੀਕ ਹੈ ਜੀ। ਅੱਖਾਂ ਜਿਹੜੀਆਂ, ਅੱਖਾਂ ਦੀ ਨਜ਼ਰ ਕਿਸੇ ਦੀ ਘੱਟ ਹੈਗੀ ਆ, ਉਹ ਇਹਨੇ ਠੀਕ ਕਰਨੇ ਆ ਨਾਸਿਕਾ ਅੰਮ੍ਰਿਤ ਨੇ, ਠੀਕ ਹੈ ਜੀ। ਹੁਣ ਤੁਸੀਂ ਜਦੋਂ ਇਹਨੂੰ ਯੂਜ਼ ਕੀਤਾ, ਜਦੋਂ ਤੁਹਾਡੇ ਨੱਕ ਦੇ ਵਿੱਚ ਇਹ ਡਰੋਪਸ ਪਾਈਆਂ, ਤੁਸੀਂ ਸਭ ਤੋਂ ਪਹਿਲਾਂ ਕੀ ਕਿਹਾ ਕਿ ਗਲੇ ਦੇ ਵਿੱਚ ਟੇਸਟ ਆਉਣਾ ਸ਼ੁਰੂ ਹੋ ਗਿਆ, ਤਾਂ ਇਹਨੇ ਉਹ ਗਲੇ ਦੀਆਂ ਪ੍ਰੋਬਲਮਾਂ ਜਿਹੜੀਆਂ ਹੈਗੀਆਂ ਉਹ ਨਾਲ ਹੀ ਠੀਕ ਕਰਨੀਆਂ। ਹੁਣ ਇਸ ਚੀਜ਼ ਦੇ ਵਿੱਚ ਸਰਵਾਈਕਲ ਵੀ ਆ ਜਾਂਦਾ ਕਿਉਂਕਿ ਛਾਤੀ ਤੋਂ ਉੱਪਰ ਸਰਵਾਈਕਲ ਵੀ ਹੈਗਾ, ਇਹਨੇ ਉਹ ਵੀ ਠੀਕ ਕਰਨਾ। ਜਿਨ੍ਹਾਂ ਦੇ ਵਾਲ ਝੜਦੇ ਆ ਇਹਨੇ ਵਾਲ ਝੜਨ ਤੋਂ ਵੀ ਹਟਾਉਣੇ ਹੈਗੇ, ਸਮੇਂ ਤੋਂ ਪਹਿਲਾਂ ਜਿਹੜੇ ਸਫੇਦ ਵਾਲ ਹੁੰਦੇ ਹੈਗੇ ਆ ਇਹਨੇ ਉਹ ਵੀ ਸੈੱਟ ਕਰਨੇ ਆ। ਮਿਰਗੀ ਦਾ ਦੌਰਾ ਜਿਨ੍ਹਾਂ ਨੂੰ ਪੈਂਦਾ ਉਹ ਵੀ ਸੈੱਟ ਕਰਨਾ ਇਹਨੇ। ਸਟਰੈਸ ਵਿੱਚ ਜਿਹੜੇ ਲੋਕ ਰਹਿੰਦੇ ਨੇ ਹਮੇਸ਼ਾ, ਵੀ ਇੱਕ ਟੈਂਸ਼ਨ ਰਹਿੰਦੀ ਆ ਦਿਮਾਗ ਦੇ ਉੱਤੇ, ਉਸ ਟੈਂਸ਼ਨ ਦੇ ਵਿੱਚ
ਜਾਣਾ ਜਲੰਧਰ ਹੁੰਦਾ ਅਤੇ ਚਲ ਜਾਂਦੇ ਉਹ ਲੁਧਿਆਣੇ ਵਾਲੇ ਪਾਸੇ ਨੂੰ, ਇਹ ਚੀਜ਼ ਜਿਹੜੀ ਹੈਗੀ ਆ ਇਹ ਨਾਲ ਚੱਲਣੀ ਹੈਗੀ ਆ ਨਾ। ਅੱਛਾ ਪਰ ਮੈਨੂੰ ਇੱਕ ਗੱਲ ਹੋਰ ਸਮਝਾਓ, ਨੱਕ ਦੇ ਵਿੱਚ ਜਾ ਕੇ ਕੰਮ ਕਿਵੇਂ ਕਰਦੀ ਹੈ, ਤੁਸੀਂ ਸਾਨੂੰ ਦੱਸੋਗੇ ਕਿ ਅਸੀਂ ਨੱਕ ਦੇ ਵਿੱਚ ਪਾਤੀ ਬੜੀ ਗੱਲ ਹੈਗੀ ਹੈ, ਤੁਸੀਂ ਇਹਦੇ ਵਿੱਚ ਨੱਕ ਦੇ ਵਿੱਚ ਪਾ ਦਿੱਤੀ ਹੈ ਅਤੇ ਨੱਕ ਦੇ ਵਿੱਚ ਕੰਮ ਕਿਵੇਂ ਕਰਦੀ ਹੈ ਜਾ ਕੇ? ਦੇਖੋ ਸਰ, ਜਦੋਂ ਆਪਾਂ ਨੱਕ ਦੇ ਵਿੱਚ ਇੱਕ ਇੱਕ ਬੂੰਦ ਜਾਂ ਦੋ ਦੋ ਬੂੰਦ ਜਿਹੜੀਆਂ ਇਹਦੀਆਂ ਪਾਉਂਦੇ ਹਾਂ, ਨੱਕ ਦੇ ਨਾਲ ਸਿੱਧਾ ਜਿਹੜਾ ਹੈਗਾ ਆ ਇਹਦਾ ਬ੍ਰੇਨ ਦੇ ਨਾਲ ਸੰਬੰਧ ਹੈਗਾ ਇਸ ਚੀਜ਼ ਦਾ। ਦਿਮਾਗ ਦੇ ਉੱਤੇ ਇਸ ਨਾਸਿਕਾ ਜਿਹੜੀ ਹੈਗੀ ਆ ਇਹਦਾ, ਜਦੋਂ ਆਪਾਂ ਦੇਖੋ ਨੱਕ ਦੇ ਵਿੱਚ ਪਾਉਣੀ ਹੈਗੀ ਆ, ਨੱਕ ਤੋਂ ਨਾਸਿਕਾ ਜਿਹੜੀ ਹੈਗੀ ਆ ਇਹਦਾ ਸਿੱਧਾ ਸੰਬੰਧ ਜਿਹੜਾ ਹੈਗਾ ਆ ਉਹ ਸਾਡੇ ਬ੍ਰੇਨ ਦੇ ਨਾਲ ਆ। ਜਦੋਂ ਬ੍ਰੇਨ ਜਿਹੜੀ ਇਹ ਨੱਕ ਵਾਲੀ ਜਿਹੜੀ ਨਲੀ ਹੈਗੀ ਹੈ ਇਹ ਬ੍ਰੇਨ ਨੂੰ ਜਾ ਰਹੀ? ਬਿਲਕੁਲ ਸਰ, ਬ੍ਰੇਨ ਦੇ ਨਾਲ ਸੰਬੰਧ ਹੈ ਇਸ ਚੀਜ਼ ਦਾ। ਜਦੋਂ ਆਪਾਂ ਇਹ ਬ੍ਰੇਨ ਦੇ ਵਿੱਚ ਜਾਣੀ ਹੈਗੀ ਆ, ਜਿਹੜਾ ਸਾਡੇ ਦਿਮਾਗ ਦੇ ਉੱਤੇ ਸਟ੍ਰੈਸ ਰਹਿੰਦਾ ਹੈਗਾ, ਜਿਹੜਾ ਸਾਡੇ ਦਿਮਾਗ ਦੇ ਉੱਤੇ ਸਟ੍ਰੈਸ ਹੈਗਾ ਨਾ, ਇਹ ਸਟ੍ਰੈਸ ਨੂੰ ਇਹਨੇ ਖਤਮ ਕਰਨਾ ਸ਼ੁਰੂ ਕਰ ਦੇਣਾ। ਤੁਹਾਡੀ ਜਿਹੜੀ ਸਿਰ ਦਰਦ ਹਮੇਸ਼ਾ ਰਹਿੰਦਾ, ਤੁਸੀਂ ਕਹਿੰਦੇ ਹੋ ਵੀ ਜਿਹੜੀਆਂ ਨਸਾਂ ਹੈਗੀਆਂ ਨਾ ਪੁੜਪੁੜੀ ਦੀਆਂ ਨਸਾਂ ਜਿਹੜੀਆਂ ਹੈਗੀਆਂ ਆ ਇਹ ਹਮੇਸ਼ਾ ਟੱਪਦੀਆਂ ਰਹਿੰਦੀਆਂ, ਜਦੋਂ ਤੁਸੀਂ ਇਹਨੂੰ ਪਾਉਣਾ ਸ਼ੁਰੂ ਕਰ ਲਿਆ ਤਾਂ ਇਸ ਚੀਜ਼ ਨੇ ਸਭ ਤੋਂ ਪਹਿਲਾਂ ਇਹਨੂੰ ਖਤਮ ਕਰਨਾ। ਇਹ ਨਸਾਂ ਜਿਹੜੀਆਂ ਹੈਗੀਆਂ ਆ ਇਹ ਜਿਹੜੀਆਂ ਟੱਪਦੀਆਂ ਆ ਇਹ ਖਤਮ ਹੋ ਜਾਣੀਆਂ, ਸਿਰ ਦਰਦ ਜਿਹੜਾ ਹੁੰਦਾ ਉਹ ਖਤਮ ਹੋ ਜਾਣਾ। ਕਿਹੋ ਜਿਹਾ ਫੀਲ ਹੁੰਦਾ ਜਦੋਂ ਤੁਸੀਂ ਤੁਹਾਡੇ ਨੱਕ ਦੇ ਵਿੱਚ ਡਰੋਪ ਪਾਏ ਨੇ ਇਹਨਾਂ ਨੇ, ਕੀ ਮਹਿਸੂਸ ਹੁੰਦਾ ਇਮੀਡੀਏਟਲੀ? ਬਹੁਤ ਵਧੀਆ। ਕੀ ਲੱਗਦਾ ਕੀ ਹੈ, ਕੀ ਹੁੰਦਾ ਜਦੋਂ ਨੱਕ ਦੇ ਵਿੱਚ ਡਰੋਪ ਪਾਏ, ਕੀ ਅਹਿਸਾਸ ਕੀ ਹੋਇਆ? ਸਾਹ ਵਗੈਰਾ ਬੜਾ ਵਧੀਆ ਆਉਣ ਲੱਗਾ। ਅੱਛਾ, ਅਤੇ ਵੈਸੇ ਵੀ ਸਾਹ ਦੀ ਪ੍ਰੋਬਲਮ ਵੀ ਠੀਕ ਹੋਈ ਹੈ। ਅੱਛਾ, ਅਤੇ ਹੋਰ ਕੀ ਜਦੋਂ, ਕਿਉਂਕਿ ਮੈਨੇ ਜਦੋਂ ਵੈਰੀ ਫਸਟ ਟਾਈਮ ਯੂਜ਼ ਕੀਤਾ ਸੀ ਇਹਨਾਂ ਦਾ ਤਾਂ ਐਂ ਲੱਗਦਾ ਸੀ ਜਿਵੇਂ ਗਲੇ ਦੇ ਵਿੱਚ ਨੂੰ ਸਾਰਾ ਕੁਛ ਹੀ ਆ ਗਿਆ ਹੋਵੇ। ਹਾਂਜੀ, ਇੱਦਾਂ ਵੀ ਮਹਿਸੂਸ ਹੁੰਦਾ। ਅੱਛਾ, ਜੀ ਜੀ ਜੀ। ਅੱਛਾ ਫਿਰ ਡਾਕਟਰ ਸਾਹਿਬ, ਇੱਕ ਹੋਰ ਬੜਾ ਅਹਿਮ ਸਵਾਲ ਇੱਥੇ ਨਿਕਲ ਕੇ ਆਉਂਦਾ, ਤੁਸੀਂ ਕਹਿ ਰਹੇ ਹੋ ਕਿ ਜਿਹੜੀਆਂ ਬ੍ਰੇਨ ਨਾਲ ਸਿੱਧਾ ਸੰਬੰਧ ਹੈਗਾ, ਅਤੇ ਫਿਰ ਇਹ ਇਸ ਤਰ੍ਹਾਂ ਦੇ ਇਹਦੇ ਵਿੱਚ ਤੁਸੀਂ ਕੀ ਪਾਇਆ ਹੋਇਆ ਕਿ ਜਿਹੜਾ ਸਿੱਧਾ ਜਾ ਕੇ ਬ੍ਰੇਨ 'ਤੇ ਹੀ ਜਿਹੜਾ ਪੋਜ਼ਿਟਿਵ ਅਸਰ ਕਰਦਾ, ਤੁਹਾਡਾ ਕਹਿਣ ਦਾ ਤੁਹਾਡਾ ਦਾਅਵਾ ਇਹ ਹੈ? ਜੀ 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 ਬਿਲਕੁਲ। ਦੇਖੋ, ਨੈਗੇਟਿਵਿਟੀ ਖਤਮ ਕਰਨੀ ਆ, ਤੁਹਾਡਾ ਮਨ ਜਿਹੜਾ ਹੈਗਾ ਉਹ ਸ਼ਾਂਤ ਰਹੇਗਾ। ਜਿਵੇਂ ਆਪਾਂ ਕਹਿੰਦੇ ਹੈਗੇ ਹਾਂ ਨਾ ਵੀ ਸਰੀਰ ਜਿਹੜਾ ਹੈਗਾ ਉਹ ਸਾਡਾ ਜਿੰਨਾ ਘੁੰਮਦਾ ਰਹੇ ਅਤੇ ਉਹ ਤੰਦਰੁਸਤ ਰਹਿੰਦਾ, ਅਤੇ ਮਨ ਜਿੰਨਾ ਸਥਿਰ ਰਹੇ ਉਹ ਤੰਦਰੁਸਤ ਰਹਿੰਦਾ, ਅਤੇ ਇਹਨੇ ਮਨ ਨੂੰ ਸਥਿਰ ਕਰ ਦੇਣਾ ਮਨ ਜਿਹੜਾ ਹੈਗਾ ਆ, ਅਤੇ ਇਹ ਚੀਜ਼ ਹੋ ਜਾਣੀ ਹੈਗੀ ਆ, ਅਤੇ ਇਹਦੇ ਨਾਲ ਨਾਲ ਦਿਮਾਗ ਜਿਹੜਾ ਸਾਡਾ ਬਿਲਕੁਲ ਸ਼ਾਂਤ ਰਹੇਗਾ। ਜਿੰਨੀਆਂ ਪ੍ਰੋਬਲਮਾਂ ਦੀ ਆਪਾਂ ਗੱਲ ਕੀਤੀ ਹੈਗੀ ਉਹ ਸਾਰੀਆਂ ਪ੍ਰੋਬਲਮਾਂ ਨਾਸਿਕਾ ਅੰਮ੍ਰਿਤ ਨੱਕ ਦੇ ਵਿੱਚ ਪਾਉਣ ਦੇ ਨਾਲ ਇਹ ਪ੍ਰੋਬਲਮਾਂ ਠੀਕ ਹੋਣਗੀਆਂ। ਔਰ ਇਹਦੇ ਵਿੱਚ ਰਹੀ ਗੱਲ ਇਨਗਰੀਡੀਐਂਟਸ ਦੀ, ਕੀ ਪਾਇਆ ਹੋਇਆ, ਦੇਖੋ ਸਭ ਤੋਂ ਪਹਿਲੀ ਗੱਲ, ਜਦੋਂ ਵੀ ਕੋਈ ਸਮੱਸਿਆ ਆਉਂਦੀ ਆ ਅਸੀਂ ਜਿਹੜਾ ਦੇਸੀ ਘਿਓ ਹੈ ਨਾ, ਜਿਵੇਂ ਉਹ ਕਿਹਾ ਜਾਂਦਾ ਸੀਗਾ ਵੀ 100 ਚਾਚਾ ਇੱਕ ਪਿਓ, 100 ਦਾਰੂ ਇੱਕ ਘਿਓ, ਅਸੀਂ ਘਿਓ ਦੇ ਉੱਤੇ ਗੱਲ ਕਰਦੇ ਹੈਗੇ ਹਾਂ ਜੀ। ਗਾਂ ਦਾ ਘਿਓ ਜਿਹੜਾ ਹੈਗਾ ਆ ਉਹ ਸਾਡੇ ਸਰੀਰ ਦੇ ਲਈ ਬਹੁਤ ਫਾਇਦੇਮੰਦ ਹੁੰਦਾ। ਇਨਗਰੀਡੀਐਂਟਸ ਦੇ ਵਿੱਚ ਗਾਂ ਦਾ ਸ਼ੁੱਧ ਦੇਸੀ ਘਿਓ ਸ਼ਾਮਿਲ ਹੈ। ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਲੌਂਜੀ, ਕਲੌਂਜੀ ਆਯੁਰਵੇਦ ਦੇ ਵਿੱਚ ਸਾਰੇ ਕੈਦਾਂ ਦੀ ਚੀਜ਼ ਹੈਗੀ ਆ, ਜਿਹਦੇ ਲਈ ਨਾ ਆਪਾਂ ਜਦੋਂ ਗੱਲ ਕਰਦੇ ਹੈਗੇ ਹਾਂ ਵੀ ਮੌਤ ਨੂੰ ਛੱਡ ਕੇ ਕਲੌਂਜੀ ਸਾਰੀਆਂ ਬਿਮਾਰੀਆਂ ਦਾ ਹੱਲ ਆ, ਠੀਕ ਹੈ ਜੀ। ਅਤੇ ਇਹ ਕਲੌਂਜੀ ਜਿਹੜੀ ਹੈਗੀ ਆ ਬੇਸ ਹੈ ਨਾਸਿਕਾ ਅੰਮ੍ਰਿਤ ਦਾ, ਜਦੋਂ ਆਪਾਂ ਨੱਕ ਦੇ ਵਿੱਚ ਪਾਉਂਦੇ ਹਾਂ ਨਸਾਂ ਦੀ ਬਲੋਕੇਜ ਖੋਲ੍ਹਣੀ, ਇਹ ਕਲੌਂਜੀ ਦਾ ਕੰਮ ਹੈ, ਕਲੌਂਜੀ ਦੇ ਤੇਲ ਦਾ ਕੰਮ ਹੈਗਾ। ਕਲੌਂਜੀ ਦਾ ਤੇਲ ਜਿਹੜਾ ਔਰਗੈਨਿਕ ਤੇਲ ਆ, ਜਦੋਂ ਆਪਾਂ ਉਹ ਯੂਜ਼ ਕਰਦੇ ਹੈਗੇ ਹਾਂ ਤਾਂ ਉਹਨੇ ਸਾਰੇ ਸਾਡੇ ਸਰੀਰ ਦੀਆਂ ਨਸਾਂ ਜਿਹੜੀਆਂ ਹੈਗੀਆਂ ਬੰਦ ਉਹਨਾਂ ਦੇ ਉੱਤੇ ਕੰਮ ਕਰਨਾ ਹੁੰਦਾ ਹੈਗਾ। ਇਸ ਤੋਂ ਇਲਾਵਾ ਯਾਦ ਸ਼ਕਤੀ ਜਦੋਂ ਆਪਾਂ ਵਧਾਉਣੀ ਹੋਵੇ, ਸੰਖ ਪੁਸ਼ਪੀ ਦੀ ਹਮੇਸ਼ਾ ਗੱਲ ਹੁੰਦੀ ਹੈ, ਦਿਮਾਗ ਨੂੰ ਸ਼ਾਂਤ ਕਰਨਾ ਹੋਵੇ ਬ੍ਰਹਮੀ ਦੀ ਗੱਲ ਹੁੰਦੀ ਹੈ। ਪਰ ਇੱਕ ਗੱਲ ਹੋਰ ਹੈਗੀ, ਜਿਵੇਂ ਮੈਂ ਤੁਹਾਡੇ ਕੋਲੋਂ ਇਹ ਪਹਿਲਾਂ ਲੈ ਕੇ ਗਿਆ ਸੀ, ਅਤੇ ਜਦੋਂ ਵੀ ਇਹਨੂੰ ਪਾਓ ਨੱਕ ਦੇ ਵਿੱਚ ਪਾਓ ਅਤੇ ਨਾਲ ਦੀ ਨਾਲ ਡਕਾਰ ਵੀ ਵੱਜਦਾ। ਦੇਖੋ, ਕਿਉਂਕਿ ਉਹ ਗਲੇ ਦੇ ਵਿੱਚ ਆਉਂਦੀ ਹੈ ਨਾ ਇਹ ਚੀਜ਼ ਜਿਹੜੀ ਹੈਗੀ ਹੈ, ਜਿੱਦਾਂ ਆਪਾਂ ਪਹਿਲਾਂ ਤੁਸੀਂ ਗੱਲ ਉਹੀ ਆ ਜਾਂਦੀ, ਤੁਸੀਂ ਕਹਿੰਦੇ ਮੂੰਹ ਦੀਆਂ ਪ੍ਰੋਬਲਮ ਇਹਨੇ ਕਿੱਦਾਂ ਸੈੱਟ ਕਰਨੇ ਹੈਗੇ ਆ। ਦੇਖੋ, ਜਦੋਂ ਜਿਹੜਾ ਸਾਡਾ ਛਾਤੀ ਤੋਂ ਉੱਪਰ ਸਿਸਟਮ ਹੈਗਾ ਸਾਡਾ, ਉਹ ਜਦੋਂ, ਕਿਉਂਕਿ ਜਿਹੜੀ ਵੀ ਕੋਈ ਚੀਜ਼ ਆਪਾਂ ਖਾਂਦੇ ਵੀ ਹੈਗੇ ਹਾਂ ਉਹ ਵੀ ਤਾਂ ਆਪਾਂ ਮੂੰਹ ਰਾਹੀਂ ਆਪਾਂ ਲੈ ਕੇ ਜਾਂਦੇ। ਕਈ ਵਾਰ ਮਾਫ਼ ਕਰਨ, ਤੁਹਾਨੂੰ ਵਿੱਚੋਂ ਰੋਕ ਰਿਹਾ, ਕਈ ਵਾਰ ਰਾਤ ਨੂੰ ਜਦੋਂ ਸਾਹ ਰੁਕ ਜਾਂਦਾ, ਚਾਹੇ ਬੱਚੇ ਨੇ ਚਾਹੇ ਬਜ਼ੁਰਗ ਨੇ ਚਾਹੇ ਸਾਡੇ ਨੌਜਵਾਨ ਨੇ, ਕਈ ਵਾਰ ਇਸ ਤਰ੍ਹਾਂ ਦੀ ਪ੍ਰੋਬਲਮ ਵੀ ਆਉਂਦੀ ਨੇ ਕਿ ਪਏ ਪਏ ਬੰਦੇ ਨੂੰ ਇੰਝ ਲੱਗਦਾ ਕਿ ਜਿਵੇਂ ਉਹਦਾ ਸਾਹ ਇੱਕਦਮ ਰੁਕ ਗਿਆ ਹੋਵੇ ਅਤੇ ਉਹ ਅੱਬੜ ਵਾਹੇ ਉੱਠਦਾ, ਉਹ ਉਸ ਚੀਜ਼ ਦਾ ਹੱਲ ਕਿਸੇ ਪਾਸੇ ਨੂੰ? ਦੇਖੋ, ਜਦੋਂ ਆਪਾਂ ਨਾਸਿਕਾ ਨੱਕ ਦੇ ਵਿੱਚ ਪਾਉਣੀ ਸ਼ੁਰੂ ਕਰ ਲਈ, ਨਾਸਿਕਾ ਅੰਮ੍ਰਿਤ ਜਿਹੜੀ ਹੈਗੀ ਆ, ਸਾਹ ਦੇ ਨਾਲ ਤਾਂ ਜਿੰਨੀਆਂ ਵੀ ਸੰਬੰਧਿਤ ਪ੍ਰੋਬਲਮਾਂ ਹੈਗੀਆਂ ਉਹਦਾ ਦਾਅਵੇ ਦੇ ਨਾਲ ਠੀਕ ਹੋਣੀਆਂ, ਠੀਕ ਹੈ ਜੀ। ਚਾਹੇ ਉਹ ਸੁੱਤਿਆਂ ਪਿਆਂ ਦਾ ਸਾਹ ਰੁਕਦਾ, ਚਾਹੇ ਉਹ ਸ਼ੋਰਟ ਬਰੀਥ ਹੈ ਜਿੱਦਾਂ ਆਪਾਂ ਦਿਨੇ ਜਾਗਦੇ ਵੀ ਹੈਗੇ ਹਾਂ, ਕੁਛ ਲੋਕ ਇੱਦਾਂ ਦੇ ਉਹਨਾਂ ਜਿਹਨੂੰ ਬਹੁਤ ਛੋਟੇ ਛੋਟੇ ਸਾਹ ਆਉਂਦੇ ਆ,
ਇੱਦਾਂ ਸਾਹ ਲੈਂਦੇ ਹੋ, ਜ਼ਿਆਦਾਤਰ ਮੂੰਹ ਰਾਹੀਂ ਸਾਹ ਲੈਂਦੇ ਕਿਉਂਕਿ ਨੱਕ ਬੰਦ ਹੁੰਦਾ ਉਹਨਾਂ ਦਾ, ਹੋਇਆ ਚਾਰਕ ਪੌੜੀਆਂ ਚੜ੍ਹ ਕੇ ਵੀ ਇੱਦਾਂ ਦਾ ਸਾਹ ਆਉਣ ਲੱਗ ਫੁੱਲਣਾ ਸ਼ੁਰੂ ਹੋ ਜਾਂਦਾ। ਸਰ ਉਹ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਬਿਲਕੁਲ ਖਤਮ ਹੋਣੀਆਂ, ਨੱਕ ਦੀ ਜਿਹੜੀ ਹੈਗੀ ਆ ਉਹ ਨਾਸਿਕਾ ਦੀ ਪੂਰੀ ਸਫਾਈ ਹੋਣੀ ਸ਼ੁਰੂ ਹੋ ਜਾਣੀ ਆ, ਉਹਦੇ ਨਾਲ ਦਿਮਾਗ ਸਾਡਾ ਸ਼ਾਂਤ ਰਹਿਣਾ ਸ਼ੁਰੂ ਹੋ ਜਾਣਾ। ਬੱਚੇ ਜਿਹੜੇ ਹੈਗੇ ਪੜ੍ਹਦੇ ਆ, ਜਿਹੜੇ ਕਹਿੰਦੇ ਜੀ ਪੜ੍ਹਦੇ ਹਾਂ ਯਾਦ ਹੀ ਨਹੀਂ ਰਹਿੰਦਾ ਹੈ ਨਾ, ਨਾਲੇ ਭੁੱਲ ਜਾਂਦੇ ਆ ਵੀ ਪਤਾ ਨਹੀਂ ਪਿੱਛੋਂ ਵੀ ਪਹਿਲੀ ਡਿਵੀਜ਼ਨ ਵੀ ਨਹੀਂ ਆਉਣੀ ਹੈ, ਹੈ ਨਾ, ਉਹਨਾਂ ਦੇ ਉੱਤੇ ਬਹੁਤ ਜ਼ਿਆਦਾ ਅਸਰ ਕਰਨਾ। ਮਨ ਜਿਹੜਾ ਇਕਾਗਰ ਹੋਣਾ ਸ਼ੁਰੂ ਹੋ ਜਾਣਾ, ਪੜ੍ਹਾਈ ਦੇ ਵਿੱਚ ਮਨ ਲੱਗਣਾ ਸ਼ੁਰੂ ਹੋ ਜਾਣਾ। ਇਹ ਤੋਂ ਇਲਾਵਾ ਮਾਈਗ੍ਰੇਨ ਜਿਹੜੀ ਹੈਗੀ ਆ, ਸਟ੍ਰੈਸ ਆ, ਸਰ ਦਰਦ ਹੋ ਰਿਹਾ, ਤੁਹਾਨੂੰ ਵਾਰ ਵਾਰ ਉਹ ਚੀਜ਼ਾਂ ਖਤਮ ਹੋ ਜਾਣੀਆਂ। ਤੁਸੀਂ ਤਾਂ ਜਿਹੜਾ ਇੱਕ ਸ਼ਖਸ ਸੀ ਉਹ ਦੱਸ ਰਹੇ ਸੀ ਕਿ ਜਦੋਂ ਵੀ ਉਹਨਾਂ ਨੇ ਪਾਉਣੀ ਸ਼ੁਰੂ ਕੀਤੀ ਤਾਂ ਉਹਨਾਂ ਦੀ ਸਕਿਨ ਦੇ ਉੱਤੇ ਵੀ ਗਲੋ ਆਉਣਾ ਸ਼ੁਰੂ ਹੋ ਗਿਆ, ਇਹ ਵੀ ਪੋਸੀਬਲ ਹੈ? ਬਿਲਕੁਲ ਪੋਸੀਬਲ ਹੈਗਾ ਸੀ। ਕਿਵੇਂ ਜੀ? ਕਿਉਂਕਿ ਨੱਕ ਰਾਹੀਂ ਸਾਰਾ ਕੁਛ ਜਦੋਂ ਸਾਹ ਅੰਦਰ ਜਾਂਦਾ ਤਾਂ ਦਵਾਈ ਨੇ ਵੀ ਅੰਦਰ ਤੱਕ ਅਸਰ ਕਰਨਾ ਹੈ ਨਾ। ਸਕਿਨ ਜਿਹੜੀ ਹੈਗੀ ਆ, ਜਿੱਦਾਂ ਆਪਾਂ ਨਾਭੀ ਦੀ ਗੱਲ ਕਰਦੇ ਹੁੰਦੇ ਸੀ, ਜਿਵੇਂ ਨਾਭੀ ਦੇ ਨਾਲ ਜਿਹੜੀਆਂ ਨਸਾਂ ਹੈਗੀਆਂ ਆ ਉਹ ਸਾਡੀਆਂ ਜੁੜੀਆਂ ਹੋਈਆਂ, ਅਤੇ ਨੱਕ ਜਿਹੜਾ ਹੈਗਾ ਇਹ ਤਾਂ ਸਾਡਾ ਸਵਾਸ ਵਾਲੀ ਕਿਰਿਆ ਹੈਗੀ ਹੈ ਨਾ। ਦੇਖੋ ਪੰਚਕਰਮਾ ਥਰੈਪੀ ਦੀ ਆਪਾਂ ਗੱਲ ਕਰਦੇ ਹਾਂ, ਪੰਚਕਰਮਾ ਥਰੈਪੀ ਜਿਹੜੀ ਵਮਨ ਵਿਰੇਚਨ ਬਸਤੀ ਨਸਿਆ ਅਤੇ ਰਕਤ ਮੋਕਸ਼ਣ ਹੈਗਾ, ਇਹ ਜਿਹੜੀ ਨਸਿਆ ਦੀ ਆਪਾਂ ਨਾਸਿਕਾ ਅੰਮ੍ਰਿਤ ਦੀ ਗੱਲ ਕਰ ਰਹੇ ਹਾਂ, ਇਹ ਨਾਸਿਕਾ ਅੰਮ੍ਰਿਤ ਐਕਚੁਅਲੀ ਪੰਚਕਰਮਾ ਦਾ ਇੱਕ ਹਿੱਸਾ ਹੈ। ਪੰਚਕਰਮਾ ਦੇਖੋ ਆਪਾਂ ਨਾਭੀ ਦੇ ਵਿੱਚ ਨਾਭੀ ਦੀ ਗੱਲ ਕੀਤੀ ਹੈਗੀ ਆ, ਨਾਭੀ ਦਾ ਇੱਕ ਆਪਣਾ ਅਲੱਗ ਤੋਂ ਕੋਨਸੈਪਟ ਆ, ਲੇਕਿਨ ਉਹ ਪੰਚਕਰਮਾ ਦਾ ਹਿੱਸਾ ਨਹੀਂ ਹੈ। ਪੰਚਕਰਮਾ ਦਾ ਜਿਹੜਾ ਹਿੱਸਾ ਹੈ ਉਹ ਨਸਿਆ ਆ, ਉਹ ਨਾਸਿਕਾ ਹੈ, ਜਦੋਂ ਨੱਕ ਰਾਹੀਂ ਦਵਾਈ ਜਿਹੜੀ ਹੈਗੀ ਆ ਉਹ ਸਾਡੇ ਅੰਦਰ ਜਾਂਦੀ ਆ, ਉਹ ਪੰਚਕਰਮਾ ਦਾ ਹਿੱਸਾ ਹੈ। ਵਮਨ ਵਿਰੇਚਨ ਬਸਤੀ ਨਸਿਆ ਅਤੇ ਰਕਤ ਮੋਕਸ਼ਣ, ਲੇਕਿਨ ਉਹ ਜਿਹੜੇ ਚਾਰ ਹੈਗੇ ਆ ਨਸਿਆ ਨੂੰ ਛੱਡ ਕੇ, ਉਹ ਆਪਾਂ ਕਿਸੇ ਡਾਕਟਰ ਦੀ ਜਿਹੜੇ ਪੰਚਕਰਮਾ ਥਰੈਪਿਸਟ ਹੈਗੇ ਉਹਨਾਂ ਦੀ ਸੁਪਰਵਿਜ਼ਨ ਦੇ ਅੰਡਰ ਕਰ ਸਕਦੇ ਹਾਂ, ਲੇਕਿਨ ਨਸਿਆ ਕਰਮਾ ਇੱਕ ਇੱਦਾਂ ਦਾ ਹੈਗਾ ਆ ਜਿਹੜਾ ਨਾਸਿਕਾ ਦੇ ਰਾਹੀਂ ਓਮ ਵਿਲੋਮ ਆਪਾਂ ਕਰਦੇ ਰਹੇ, ਲੇਕਿਨ ਕਈ ਵਾਰੀ ਲੋਕਾਂ ਨੂੰ ਉਹਦੇ ਨਾਲ ਵੀ ਫਾਇਦਾ ਨਹੀਂ ਹੁੰਦਾ ਹੈਗਾ। ਜਿਹੜੇ ਲੋਕਾਂ ਨੂੰ 10-10 ਸਾਲ ਹੋ ਗਏ ਓਮ ਵਿਲੋਮ ਕਰਦੇ, ਉਹਨੂੰ ਮੈਂ ਦਾਅਵਾ ਕਰਦਾ ਜੀ ਨਾਸਿਕਾ ਨੰਬਰ ਤੁਸੀਂ ਲੈ ਕੇ ਜਾਓ, ਜੇ ਤੁਹਾਨੂੰ 10 ਸਾਲਾਂ ਦਾ ਫਾਇਦਾ 10 ਦਿਨਾਂ 'ਚ ਨਾ ਆਉਣਾ ਸ਼ੁਰੂ ਹੋਇਆ ਤਾਂ ਮੈਂ ਦੇਣਦਾਰ ਹਾਂ ਉਹਨਾਂ ਲੋਕਾਂ ਜੀ ਜੀ। ਅੱਛਾ, ਤੇਰੇ ਇੱਕ ਹੋਰ ਆਖਰ ਦੇ ਵਿੱਚ ਸਵਾਲ ਜਿਹੜਾ ਇਹ ਬਣਦਾ ਹੈ ਕਿ ਮੰਨ ਲਓ ਕਿ ਜਿਹੜੇ ਨਾਸਿਕਾ ਤੁਹਾਡਾ ਜਿਨ੍ਹਾਂ ਨੇ ਯੂਜ਼ ਕੀਤਾ ਜਾਂ ਯੂਜ਼ ਕਰ ਰਹੇ ਨੇ ਜਾਂ ਤੁਹਾਡਾ ਇਹ ਨੁਸਖਾ ਜਿਨ੍ਹਾਂ ਨੇ ਯੂਜ਼ ਕਰਨਾ ਹੈ, ਬਹੁਤ ਵਾਰ ਤਾਂ ਪ੍ਰੋਬਲਮ ਹੁੰਦੀ ਹੈ ਅਤੇ ਕਈ ਕਹਿੰਦੇ ਨੇ ਜੀ ਮੈਂ ਇਹ ਯੂਜ਼ ਕਿਉਂ ਕਰਾਂ, ਮੈਨੂੰ ਕਿਹੜਾ ਕੋਈ ਪ੍ਰੋਬਲਮ ਹੈਗੀ ਹੈ, ਉਹ ਵੀ ਯੂਜ਼ ਕਰ ਸਕਦੇ ਨੇ ਜਿਨ੍ਹਾਂ ਨੂੰ ਕੋਈ ਪ੍ਰੋਬਲਮ ਨਹੀਂ, ਅਤੇ ਫਿਰ ਉਹਨਾਂ ਨੂੰ ਫਾਇਦਾ ਹੋਰ ਕੀ ਹੋਣ ਵਾਲਾ? ਜਿਨ੍ਹਾਂ ਨੂੰ ਅਜੇ ਕੋਈ ਪ੍ਰੋਬਲਮ ਨਹੀਂ ਹੈ, ਲੇਕਿਨ ਆਪਾਂ ਜਦੋਂ ਆਯੁਰਵੇਦ ਦੀ ਗੱਲ ਕਰਦੇ ਹਾਂ ਨਾ, ਆਯੁਰਵੇਦ ਦੇ ਵਿੱਚ ਇਹ ਚੀਜ਼ ਆਉਂਦੀ ਆ ਬਈ ਇਲਾਜ ਦੇ ਨਾਲੋਂ ਪਰਹੇਜ਼ ਜਿਹੜਾ ਹੈਗਾ ਉਹ ਹਮੇਸ਼ਾ ਹੀ ਚੰਗਾ ਹੁੰਦਾ। ਅਸੀਂ ਇੰਤਜ਼ਾਰ ਥੋੜ੍ਹੀ ਕਰਨਾ ਇਸ ਚੀਜ਼ ਦਾ ਵੀ ਸਾਨੂੰ ਕੋਈ ਬਿਮਾਰੀ ਹੋਵੇ ਤਾਂ ਅਸੀਂ ਯੂਜ਼ ਕਰੀਏ। ਵੈਸੇ ਤਾਂ ਕੋਈ ਸ਼ਖਸ ਇੱਦਾਂ ਦਾ ਹੈ ਨਹੀਂ ਇਸ ਵੇਲੇ ਪ੍ਰਥਵੀ ਦੇ ਉੱਤੇ, ਧਰਤੀ ਦੇ ਉੱਤੇ। ਜਿਹਨੂੰ ਤੇਲ ਲਾਉਣਾ ਤਾਂ ਸੁਣਿਆ ਸੀ ਨੱਕ ਨੂੰ, ਸਾਡੇ ਬਜ਼ੁਰਗ ਨਸਵਾਰ ਵੀ ਲੈਂਦੇ ਸੀ, ਤੇਲ ਲਗਾਉਂਦੇ ਸੀ ਨੱਕ ਦੇ ਵਿੱਚ, ਚੀਚੀ ਦੇ ਨਾਲ ਲਗਾਉਂਦੇ ਸੀ, ਅਤੇ ਬਹੁਤ ਵਾਰ ਮੈਂ ਇਹ ਵੀ ਦੇਖਿਆ ਸੀ ਕਿ ਨੱਕ ਨੂੰ ਜਦੋਂ ਤੱਕ ਨਰਮ ਹੱਡੀ ਤੱਕ ਜਿੱਥੇ ਕੀੜੀਆਂ ਲੜਨ ਲੱਗ ਜਾਂਦੀਆਂ ਨੇ ਉਦੋਂ ਤੱਕ ਸਫਾਈ ਹੋਵੇ, ਬਜ਼ੁਰਗ ਕਹਿੰਦੇ ਨੇ ਉਦੋਂ ਤੱਕ ਤੁਹਾਡੀ ਜਿਹੜੀਆਂ ਨਾਸਾਂ ਜਾਂ ਤੁਹਾਡੀਆਂ ਜਿਹੜੀਆਂ ਨੱਕ ਹੈਗਾ ਉਹ ਸਾਫ਼ ਨਹੀਂ ਹੋਇਆ, ਸਾਫ਼ ਨਹੀਂ ਹੋਇਆ। ਦੇਖੋ ਨੱਕ ਦੀ ਗੱਲ ਹੋਈ, ਨੱਕ ਨੇ ਤਾਂ ਕੁਦਰਤ ਨੇ ਵੀ ਨੱਕ ਨੂੰ ਸਾਫ਼ ਕਰਨ ਦੇ ਲਈ ਨੱਕ ਦੇ ਅੰਦਰ ਵਾਲ ਦਿੱਤੇ ਹੋਏ ਆ, ਹੈ ਨਾ। ਆਪਾਂ ਕਈ ਵਾਰੀ ਉਹ ਗੰਦਗੀ ਨਿਕਲਦੀ ਆ ਨੱਕ ਦੇ, ਅੱਜ ਕੱਲ੍ਹ ਦੇ ਅਸੀਂ ਵਾਲ ਕਟਾ ਦਿੰਦੇ ਹਾਂ ਜੀ, ਅਸੀਂ ਕਹਿੰਦੇ ਸਾਡੀ ਖੂਬਸੂਰਤੀ 'ਚ ਬੜਾ ਫਰਕ ਪੈਂਦਾ। ਸਰ ਗੱਲ ਤਾਂ ਇਹੀ ਹੈ ਨਾ ਵੀ ਜਦੋਂ ਸਾਨੂੰ ਪਤਾ ਹੀ ਨਹੀਂ ਵੇ ਕਿਸ ਚੀਜ਼, ਦੇਖੋ ਕੁਦਰਤ ਨੇ ਸਾਨੂੰ ਜਿਹੜੀ ਵੀ ਚੀਜ਼ ਦਿੱਤੀ ਹੈ ਉਹ ਐਵੇਂ ਥੋੜ੍ਹੀ ਦੇ ਦਿੱਤੀ, ਅਸੀਂ ਤਾਂ ਪਿੱਤਾ ਵੀ ਕਢਾ ਕੇ ਪਰੇ ਮਾਰਦੇ ਹਾਂ। ਨਹੀਂ, ਵਾਲ ਕਟਾਉਣੇ ਨਹੀਂ ਚਾਹੀਦੇ, ਨੱਕ ਵਾਲ ਨਹੀਂ ਕਟਾਉਣੇ ਚਾਹੀਦੇ, ਹੈ ਨਾ। ਵਾਲਾਂ ਦਾ ਕੀ ਹੈਗਾ, ਜਦੋਂ ਆਪਾਂ ਸਾਹ ਲੈਂਦੇ ਹਾਂ ਉਹ ਜਿਹੜੀ ਮਿੱਟੀ ਉੱਡਦੀ ਆ, ਜਿਹੜੀ ਉਹ ਮਿੱਟੀ ਨੱਕ ਰਾਹੀਂ ਸਾਡੇ ਅੰਦਰ ਜਾਣੀ ਆ ਉਹ ਵਾਲ ਰੋਕਦੇ ਆ, ਛਾਣ ਹੋ ਕੇ ਜਿਹੜੀ ਹਵਾ ਅੰਦਰ ਸਾਡੇ ਆਕਸੀਜਨ ਅੰਦਰ ਜਾ ਰਹੀ ਮਿੱਟੀ ਰੁਕਦੀ ਆ, ਲੇਕਿਨ ਅਸੀਂ ਤਾਂ ਵਾਲ ਕਟਾ ਕੇ ਉਹ ਰਾਹ ਜਿਹੜਾ ਹੈਗਾ ਉਹਦਾ ਮਿੱਟੀ ਅੰਦਰ ਲਿਜਾਣ ਦਾ ਰਾਹ ਪੱਧਰਾ ਕਰ ਲੈਂਦੇ, ਫਿਰ ਸਾਨੂੰ ਸਾਹ ਦੀਆਂ ਪ੍ਰੋਬਲਮਾਂ ਆਉਂਦੀਆਂ ਹੈਗੀਆਂ, ਫਿਰ ਅਸੀਂ ਅਸਥਮਾ ਟਾਈਪ ਹੋ ਜਾਂਦੇ ਹਾਂ, ਫਿਰ ਸਾਹ ਚੜ੍ਹਨਾ ਸ਼ੁਰੂ ਹੋ ਜਾਂਦਾ। ਉਹ ਜਦੋਂ ਸਾਹ ਦੀ ਪ੍ਰੋਬਲਮ ਆ ਗਈ ਤਾਂ ਸਾਨੂੰ ਸਾਡਾ ਦਿਮਾਗੀ ਸੰਤੁਲਨ ਹੈ ਜਿਹੜਾ ਉਹ ਦਰੁਸਤ ਨਹੀਂ ਰਹੇਗਾ, ਜਦੋਂ ਸਾਡਾ ਦਿਮਾਗੀ ਸੰਤੁਲਨ ਦਰੁਸਤ ਨਹੀਂ ਰਿਹਾ ਫਿਰ ਸਾਡੀ ਮੈਮਰੀ ਲੋਸ ਵੀ ਹੋਣੀ ਆ, ਫਿਰ ਸਾਨੂੰ ਸਿਰ ਦਰਦ ਵੀ ਹੋਣਾ, ਫਿਰ ਜਦੋਂ ਨੱਕ ਦੇ ਵਿੱਚ ਵਾਰ ਵਾਰ ਕੀਟਾਣੂ ਜਾਣੇ ਆ ਮਿੱਟੀ ਜਾਣੀ ਆ, ਫਿਰ ਨੱਕ ਦਾ ਜਿਹਨੂੰ ਕਹਿੰਦੇ ਮਾਸ ਵੱਧ ਗਿਆ ਜਾਂ ਨੱਕ ਦੇ ਵਿੱਚ ਰਸੌਲੀਆਂ ਜਿਹੜੀਆਂ ਹੈਗੀਆਂ ਉਹ ਬਣਨੀਆਂ, ਸਾਹ ਦਮੇਲ ਦੇ ਕੰਮ ਕਰੇਗਾ ਭਾਅ ਜੀ? ਬਿਲਕੁਲ ਕਰੇਗਾ ਜੀ। ਇਨਹੇਲਰ ਛੱਡਿਆ ਜਾ ਸਕਦਾ? ਬਿਲਕੁਲ ਛੱਡਾਇਆ ਜਾ ਸਕਦਾ। ਦਾਅਵਾ ਕਰਦੇ ਹੋ? ਦਾਅਵਾ, ਬਹੁਤ ਵੱਡਾ ਦਾਅਵਾ ਹੈ ਤੁਹਾਡਾ। ਬਹੁਤ ਵੱਡਾ ਦਾਅਵਾ ਹੈ ਸਰ, ਲੇਕਿਨ ਅਸੀਂ ਕਰਦੇ ਹਾਂ ਕਿਉਂਕਿ ਸਾਨੂੰ ਕਿੰਨੇ ਟਾਈਮ 'ਚ, ਅੱਛਾ ਕਿੰਨੇ ਟਾਈਮ 'ਚ ਜਿਹੜੇ ਲੋਕ ਇਸ ਵੇਲੇ ਇਨਹੇਲਰ ਯੂਜ਼ ਕਰਦੇ ਨੇ, ਕਿਉਂਕਿ ਜਿਵੇਂ ਅਸੀਂ ਗਰਮੀਆਂ ਤੋਂ ਸਰਦੀਆਂ ਵੱਲ ਨੂੰ ਵਧਣਾ ਸ਼ੁਰੂ ਹੁੰਦਾ ਹੈ ਜਾਂ ਸਰਦੀਆਂ ਤੋਂ ਗਰਮੀਆਂ ਵੱਲ ਨੂੰ ਅਸੀਂ ਜਾਂਦੇ ਹਾਂ ਤਾਂ ਸਾਹ ਨਾਲ ਸੰਬੰਧਿਤ ਬਿਮਾਰੀਆਂ ਬਹੁਤ ਮਰੀਜ਼ਾਂ ਨੂੰ ਹੁੰਦੀਆਂ ਨੇ। ਇਨਹੇਲਰ ਵਾਲੀਆਂ ਜਿਹੜੀਆਂ ਦਵਾਈਆਂ ਹੈਗੀਆਂ ਕੈਪਸੂਲ ਹੈਗੇ ਉਹਦੀ ਡਿਮਾਂਡ ਬੜੀ ਵੱਧ ਜਾਂਦੀ।
ਆ ਉਹ ਇਦਾਂ ਦੇ ਤੁਹਾਡੇ ਹੋਣੇ ਹੈਗੇ ਆ ਵੀ ਜਿਹਦੇ ਨਾਲ ਨਾ ਤੁਹਾਨੂੰ ਤੁਹਾਡੀ ਜਿਹੜੀ ਸਮੱਸਿਆ ਹੈਗੀ ਆ ਉਹ ਹੱਲ ਹੋਣੀ ਸ਼ੁਰੂ ਹੋ ਜਾਣੀ। ਦੇਖੋ ਆਯੁਰਵੇਦ ਦੀ ਜਦੋਂ ਆਪਾਂ ਗੱਲ ਕਰਦੇ ਹਾਂ ਨਾ, ਆਯੁਰਵੇਦ ਆ ਜਿਹੜਾ ਕਦੇ ਵੀ ਤੁਹਾਨੂੰ ਇੱਦਾਂ ਨਹੀਂ ਹੈ ਵੀ ਅੱਜ ਤੁਸੀਂ ਕੋਈ ਚੀਜ਼ ਜਿਹੜੀ ਹੈਗੀ ਆ ਉਹ ਵਰਤਣੀ ਸ਼ੁਰੂ ਕੀਤੀ ਤਾਂ ਤੁਹਾਨੂੰ ਰਿਜ਼ਲਟ ਮਿਲ ਗਿਆ। ਇਹਨੇ ਸਮਾਂ ਲੈਣਾ ਹੁੰਦਾ ਲੇਕਿਨ ਤੁਹਾਡੀ ਪ੍ਰੋਬਲਮ ਜੜ੍ਹ ਤੋਂ ਖਤਮ ਕਰਨੀ ਹੁੰਦੀ। ਇਹ ਤੁਸੀਂ ਪਾਈ ਨੱਕ ਦੇ ਵਿੱਚ ਨੂੰ ਇੱਥੇ ਥੋੜ੍ਹਾ ਚਿਹਰਾ ਕਿਉਂ ਦਗ ਦਗ ਕਰਨ ਲੱਗ ਗਿਆ, ਲਾਲ ਕਿਉਂ ਹੋ ਗਿਆ, ਐਂ ਹੋ ਜਾਂਦਾ? ਹਾਂਜੀ। ਇਹ ਕਿੰਨੇ ਟਾਈਮ ਹੋ ਗਿਆ ਤੁਹਾਨੂੰ ਇੱਥੇ ਪਾਉਂਦੇ? ਕਾਫੀ ਟਾਈਮ ਹੋ ਚੁੱਕਾ ਹੈ। ਅੱਛਾ ਭਾਅ ਜੀ, ਇੱਥੋਂ ਆ ਕੇ ਅਗਰ ਕਿਸੇ ਨੇ ਕੋਈ ਆਪਣੇ 'ਤੇ ਤਜਰਬਾ ਕਰਕੇ ਵੇਖਣਾ ਹੋਵੇ ਜਾਂ ਦੇਖਣਾ ਹੋਵੇ ਵੀ ਇਹ ਕਾਰਗਰ ਹੈ ਤਾਂ ਉਹਦਾ ਕੀ ਤਰੀਕਾ? ਬਿਲਕੁਲ ਸਰ, ਸਾਡੇ ਕੋਲ ਆ ਸਕਦੇ ਆ ਜੀ। ਜਿਹੜੇ ਫਿਰ ਤੁਸੀਂ ਬੈਠੇ ਕਿੱਥੇ ਹੋ ਇਸ ਵੇਲੇ? ਅਸੀਂ ਇਸ ਵੇਲੇ ਸਾਡਾ ਆਯੁਰਵੈਦਿਕ ਸੈਂਟਰ ਹੈ ਜੀ, ਗ੍ਰੇਟ ਪਥ ਆਯੁਰਵੈਦਾ। ਅਸੀਂ ਫਗਵਾੜਾ ਸ਼ਹਿਰ ਦੇ ਵਿੱਚ ਹੈ। ਫਗਵਾੜਾ ਸ਼ਹਿਰ ਦੇ ਵਿੱਚ ਇੱਕ ਬੜਾ ਮਸ਼ਹੂਰ ਰੋਡ ਹੈ ਜਿਹਨੂੰ ਆਪਾਂ ਖੇੜਾ ਰੋਡ ਕਹਿੰਦੇ ਹਾਂ। ਖੇੜਾ ਰੋਡ ਦੇ ਵਿੱਚ ਸਾਡੇ ਬਹੁਤ ਨਜ਼ਦੀਕ ਗੁਰਦੁਆਰਾ ਗੁਰੂ ਰਾਮਦਾਸ ਜੀ ਦਾ ਸੁਸ਼ੋਭਿਤ ਹੈਗਾ। ਅਸੀਂ ਬਿਲਕੁਲ ਉਹਦੇ ਨਾਲ ਹੈਗੇ ਹਾਂ, ਗ੍ਰੇਟ ਪਥ ਆਯੁਰਵੇਦਾ ਦੇ ਨਾਲ, ਸ਼ਹਿਰ ਫਗਵਾੜਾ ਦੇ ਵਿੱਚ। ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ, ਅਸੀਂ ਫ੍ਰੀ ਆਫ ਕੋਸਟ ਉਹਨਾਂ ਦਾ ਟ੍ਰੀਟਮੈਂਟ ਸ਼ੁਰੂ ਕਰਾਂਗੇ। ਇੱਥੇ ਸਾਡੇ ਕੋਲ ਆ ਕੇ ਉਹ ਨੱਕ ਦੇ ਵਿੱਚ ਰੋਜ਼ਾਨਾ ਜਿਹੜੀਆਂ ਡਰੋਪਸ ਹੈਗੀਆਂ ਨਾਸਿਕ ਅੰਮ੍ਰਿਤ ਦੀਆਂ ਉਹ ਪਵਾ ਸਕਦੇ ਹੈਗੇ ਆ, ਅਤੇ ਆਪਣਾ ਜਿਹੜੀ ਵੀ ਉਹਨਾਂ ਨੂੰ ਪ੍ਰੋਬਲਮ ਹੈਗੀ ਆ, ਜਿਹੜੀ ਵੀ ਕੋਈ ਸਮੱਸਿਆ ਦੇ ਨਾਲ ਉਹ ਜੂਝ ਰਹੇ ਆ, ਅਤੇ ਉਹ ਪ੍ਰੋਬਲਮ ਆਪਣੀ ਹੱਲ ਕਰਵਾ ਸਕਦੇ ਹੈ। ਅਤੇ ਜਿਹੜੇ ਫਿਰ ਦੂਰ ਦੁਰਾਡੇ ਬੈਠੇ ਨੇ, ਕੋਈ ਮੋਬਾਈਲ ਨੰਬਰ ਤੁਸੀਂ ਸਾਂਝਾ ਕਰਨਾ ਚਾਹੋਗੇ ਜਿਹੜੇ ਤੱਕ ਤੁਹਾਡੇ ਤੱਕ, ਜਿਨ੍ਹਾਂ ਦੀ ਅਪਰੋਚ ਹੈ, ਜਿਨ੍ਹਾਂ ਨੂੰ ਤੁਸੀਂ ਦੱਸਿਆ ਕਿ ਇਹ ਸਮੱਸਿਆਵਾਂ ਦਾ ਲਗਭਗ ਜਿਹੜਾ ਰਿਸੋਲਵ ਹੋ ਜਾਂਦੀਆਂ ਨੇ, ਰਿਵਰਸਲ ਹੋ ਜਾਂਦੀਆਂ ਨੇ ਸਮੱਸਿਆਵਾਂ? ਦੇਖੋ, ਐਡਰੈਸ ਤਾਂ ਸਾਡਾ ਇਹ ਆ ਜੀ, ਗ੍ਰੇਟ ਪਥ ਆਯੁਰਵੈਦਾ, ਸਮੀਰ ਮਾਰਕੀਟ, ਨੇੜੇ ਗੁਰਦੁਆਰਾ ਸ਼੍ਰੀ ਗੁਰੂ ਰਾਮਦਾਸ ਜੀ, ਖੇੜਾ ਰੋਡ, ਫਗਵਾੜਾ, ਮੇਨ ਸ਼ਹਿਰ ਦੇ ਵਿੱਚ ਅਸੀਂ ਬੈਠੇ ਹੈਗੇ ਹਾਂ ਜੀ। ਅਤੇ ਜਿਹੜਾ ਸਾਡਾ ਫੋਨ ਨੰਬਰ ਹੈਗਾ ਆ ਉਹ 70 870 76 592, 95 786 98 000 ਸਾਡੇ ਮੋਬਾਈਲ ਨੰਬਰ ਹੈਗੇ ਆ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਅਸੀਂ ਜਿਵੇਂ ਵੀ ਉਹਨਾਂ ਦੀ ਸਮੱਸਿਆ ਹੋਈ ਉਹਨਾਂ ਦੇ ਨਾਲ ਗੱਲਬਾਤ ਕਰਕੇ, ਅਤੇ ਨਾਲ ਉਹਨਾਂ ਨੂੰ ਇਹ ਦੱਸ ਕੇ ਵੀ ਉਹਨਾਂ ਨੇ ਜਦੋਂ ਨਾਸਿਕ ਅੰਮ੍ਰਿਤ ਯੂਜ਼ ਕਰਨੇ ਆ ਵੀ ਇਹਦੇ ਵਿੱਚ ਉਹਨਾਂ ਨੇ ਕੀ ਖਾਣਾ ਕੀ ਨਹੀਂ ਖਾਣਾ, ਜਿੱਦਾਂ ਦੀ ਵੀ ਉਹਨਾਂ ਦੀ ਪ੍ਰੋਬਲਮ ਹੈਗੀ ਆ ਉਸ ਪ੍ਰੋਬਲਮ ਨੂੰ ਇਸਤੇਮਾਲ ਦਾ ਢੰਗ ਕੀ ਰਹੇਗਾ, ਢੰਗ ਵੀ ਸਾਨੂੰ ਦੱਸ ਦਿਓ ਵੀ ਇਹਨੂੰ ਇਸਤੇਮਾਲ ਕਰਨ ਤੋਂ ਪਹਿਲਾਂ ਕਿਹੜੇ ਪ੍ਰੀਕੋਸ਼ਨ ਨੇ ਜਿਹੜੇ ਉਹ ਸਾਨੂੰ ਲੈਣੇ ਪੈਣਗੇ? ਦੇਖੋ, ਇਹਦੇ 'ਚ ਇੱਕ ਚੀਜ਼ ਹੈਗੀ, ਇੱਕ ਤਾਂ ਨੱਕ ਦੀ ਆਪਾਂ ਜਦੋਂ ਹੈਗਾ ਜਿੱਦਾਂ ਨਾ ਗੰਦਗੀ ਕਈ ਵਾਰੀ ਹੁੰਦੀ ਹੈਗੀ, ਆਪਾਂ ਨੱਕ ਸਾਫ਼ ਕਰ ਲੈਣਾ ਹੈਗਾ, ਨੱਕ ਸਣਕਣਾ ਜਿਹਨੂੰ ਆਪਾਂ ਕਹਿੰਦੇ ਹੈਗੇ ਹਾਂ, ਉਹ ਗੰਦਗੀ ਕੱਢ ਦੇਣੀ ਹੈਗੀ ਆ ਸਾਫ਼ ਕਰਕੇ। ਉਹ ਤੋਂ ਬਾਅਦ ਦੇ ਵਿੱਚ ਆਪਾਂ ਲੇਟ ਜਾਣਾ, ਲੇਟ ਕੇ ਇੱਕ ਬੂੰਦ ਆਪਾਂ ਇੱਕ ਨਾਸਿਕਾ ਦੇ ਵਿੱਚ ਪਾ ਲਈ, ਅਤੇ ਇੱਕ ਜਾਂ ਦੋ ਮਿੰਟ ਬਾਅਦ ਫਿਰ ਆਪਾਂ ਦੂਜੀ ਬੂੰਦ ਜਿਹੜੀ ਹੈਗੀ ਉਹ ਦੂਜੇ ਪਾਸੇ ਪਾ ਲੈਣੀ ਹੈ। ਪਹਿਲੇ ਆਪਾਂ ਜਿਹੜੇ 10 ਦਿਨ ਹੈਗੇ ਆ ਉਹ ਇੱਕ ਇੱਕ ਬੂੰਦ ਯੂਜ਼ ਕਰਨੇ ਆ, ਔਰ 10 ਦਿਨ ਤੋਂ ਬਾਅਦ ਫਿਰ ਆਪਾਂ ਦੋ ਦੋ ਬੂੰਦਾਂ ਜਿਹੜੀਆਂ ਹੈਗੀਆਂ ਆ ਉਹ ਦੋਹਾਂ ਨਾਸਿਕਾ ਦੇ ਵਿੱਚ ਉਹ ਪਾਉਣੀ ਸਟਾਰਟ ਕਰ ਦੇਣੀ ਹੈਗੀ ਆ ਰੋਜ਼ਾਨਾ। ਕਿੰਨੇ ਟਾਈਮ ਲੇਟਣਾ ਉਸ ਤੋਂ ਬਾਅਦ? ਘੱਟੋ ਘੱਟ ਆਪਾਂ 20 ਤੋਂ 20 ਮਿੰਟ ਜਿਹੜੇ ਹੈਗੇ ਆ ਘੱਟੋ ਘੱਟ ਆਪਾਂ ਲੇਟੀਏ। ਜੇ ਪਰਸਨ ਇਹ ਤੋਂ ਜ਼ਿਆਦਾ ਲੇਟ ਸਕਦਾ ਤਾਂ ਸੋਨੇ ਅਤੇ ਸੁਹਾਗੇ ਵਾਲੀ, ਮਤਲਬ ਰਾਤ ਨੂੰ ਸੌਣ ਤੋਂ ਪਹਿਲਾਂ ਇਸਤੇਮਾਲ ਕਰ ਸਕਦੇ ਹਾਂ। ਦੇਖੋ, ਰਾਤ ਨੂੰ ਸੌਣ ਤੋਂ ਪਹਿਲਾਂ ਹੀ ਇਸਤੇਮਾਲ ਕਰੀਏ ਆਪਾਂ, ਕਿਉਂਕਿ ਫਿਰ ਤਾਂ ਆਪਾਂ ਲੇਟਣਾ ਹੀ ਹੁੰਦਾ ਹੈ ਨਾ, ਅਤੇ ਅੱਧੇ ਕੁ ਘੰਟੇ ਲਈ ਆਪਾਂ ਸਿਰਹਾਣੇ ਦਾ ਇਸਤੇਮਾਲ ਨਹੀਂ ਕਰਨਾ, ਤਾਂ ਕਿ ਇਹਦਾ ਸਿੱਧਾ ਜਿਹੜਾ ਹੈਗਾ ਦਿਮਾਗ ਦੇ ਉੱਤੇ ਸਾਡੇ ਸਿਰ ਦੇ ਵਿੱਚ ਇਹਦਾ ਅਸਰ ਹੋਵੇ। ਅਤੇ ਦਿਨੇ ਜਿਹੜਾ ਹੈਗਾ ਵਧੀਆ ਹੋਊ, ਫਿਰ ਬਹੁਤ ਵਧੀਆ ਨੀਂਦ ਆਏਗੀ ਜੀ, ਤੁਹਾਨੂੰ ਵੀ ਵਧੀਆ ਨੀਂਦ ਆਏਗੀ, ਅਤੇ ਜਿਹੜਾ ਨਾਲ ਦਾ ਗੁਆਂਢੀ ਆ ਤੁਹਾਡੇ ਸੁੱਤਾ ਪਿਆ ਉਹਨੂੰ ਵੀ ਵਧੀਆ ਨੀਂਦ ਆਏਗੀ, ਕਿਉਂਕਿ ਤੁਹਾਡੇ ਘਰਾੜੇ ਜਿਹੜੇ ਹੈਗੇ ਆ ਇਹਨੇ ਖਤਮ ਕਰ ਦੇਣੇ ਆ, ਜਿਹੜਾ ਇੰਜਣ ਚੱਲਦਾ ਉਹ ਬੰਦ ਹੋ ਜਾਣਾ। ਦੇਖੋ, ਸਨੋਰਿੰਗ ਦੀ ਪ੍ਰੋਬਲਮ ਜਿਹੜੀ ਹੈਗੀ ਬਹੁਤ ਲੋਕਾਂ ਨੂੰ ਆ, ਔਰ ਇਹਦਾ ਕੋਈ ਵੀ ਸਾਰਥਕ ਹੱਲ ਅਜੇ ਤੱਕ ਹੋ ਨਹੀਂ ਸਕਿਆ ਸੀ, ਲੇਕਿਨ ਜਦੋਂ ਨਾਸਿਕ ਅੰਮ੍ਰਿਤ ਜਿਹੜੀ ਹੈਗੀ ਆ ਉਹ ਨੱਕ ਦੇ ਵਿੱਚ ਪਾਉਂਦੇ ਆ, ਅਤੇ ਇਸ ਨਾਸਿਕਾ ਅੰਮ੍ਰਿਤ ਨੇ ਤੁਹਾਡੇ ਘਰਾੜੇ ਵੀ ਬੰਦ ਕਰਨੇ ਆ, ਜਿਹੜੇ ਸਾਹ ਰੁਕਦਾ ਹੈਗਾ ਸੁੱਤਿਆਂ ਪਿਆਂ ਦਾ ਉਹ ਠੀਕ ਕਰਨਾ, ਮਾਈਗ੍ਰੇਨ ਠੀਕ ਕਰਨਾ, ਮਿਰਗੀ ਠੀਕ ਕਰਨੀ ਹੈਗੀ ਆ, ਚਿੜਚਿੜਾਪਨ ਹੈ ਤੁਹਾਡੇ ਸੁਭਾਅ ਦੇ ਵਿੱਚ ਉਹ ਇਹਨੇ ਠੀਕ ਕਰਨਾ, ਸਟ੍ਰੈਸ ਠੀਕ ਕਰਨੀ ਹੈਗੀ ਆ, ਕੰਨਾਂ 'ਚ ਆਵਾਜ਼ ਆਉਂਦੀ ਹੈ ਉਹ ਇਹਨੇ ਠੀਕ ਕਰਨੀ ਆ, ਅੱਖਾਂ ਦੀ ਰੌਸ਼ਨੀ ਵਧਾਉਣੀ ਆ, ਅੱਖਾਂ ਦਾ ਤੇਜ਼ ਵਧਾਉਣਾ, ਚਿਹਰੇ ਦਾ ਤੇਜ਼ ਵਧਾਉਣਾ ਹੈਗਾ ਇਹਨੇ, ਹੈ ਅਤੇ ਇਹ ਤੋਂ ਇਲਾਵਾ ਜਿਹੜਾ ਹੈਗਾ ਆ ਥਾਇਰਾਇਡ ਦੀ ਸਮੱਸਿਆ ਆਉਂਦੀ ਆ ਉਹ ਇਹਨੇ ਠੀਕ ਕਰਨੀ ਆ, ਸਰਵਾਈਕਲ ਦੀ ਪ੍ਰੋਬਲਮ ਠੀਕ ਕਰਨੀ ਆ, ਜਿਹੜਾ ਦੰਤ ਸ਼ੂਲ ਹੈਗਾ ਆ ਇਹਨੇ ਉਹ ਠੀਕ ਕਰਨਾ, ਝੜਦੇ ਵਾਲ ਜਿਹੜੇ ਹੈਗੇ ਉਹ ਠੀਕ ਕਰਨੇ ਆ, ਸਮੇਂ ਤੋਂ ਪਹਿਲਾਂ ਅਗਰ ਚਿੱਟੇ ਹੋ ਰਹੇ ਆ ਇਹਨੇ ਉਹ ਠੀਕ ਕਰਨੇ ਹੈਗੇ ਆ, ਅਤੇ ਇਹ ਸਮੱਸਿਆਵਾਂ ਜਿਹੜੀਆਂ ਤੁਹਾਡੀਆਂ ਆ ਇਹ ਨਾਸਿਕ ਅੰਮ੍ਰਿਤ ਨੇ ਠੀਕ ਕਰਨੇ ਆ। ਇਹਦੇ ਤੋਂ ਇਲਾਵਾ ਜਿਹੜੀਆਂ ਬਾਕੀ ਦੀਆਂ ਬਿਮਾਰੀਆਂ ਰਹਿ ਗਈਆਂ ਉਹਨਾਂ ਬਿਮਾਰੀਆਂ ਦਾ ਹੱਲ ਵੀ ਸਾਡੇ ਕੋਲ ਹੈਗਾ। ਦੇਖੋ, ਅਸੀਂ ਨਾਭੀ ਤੋਂ ਕੰਮ ਸ਼ੁਰੂ ਕੀਤਾ ਸੀਗਾ, ਵੀ ਨਾਭੀ ਦੇ ਵਿੱਚ ਦਵਾਈ ਪਾਉਂਦੇ ਸੀਗੇ, ਨਾਭੀ ਦੇ ਵਿੱਚ ਪਾਉਣ ਨੂੰ ਸਾਡੇ ਕੋਲ ਦਵਾਈ ਜਿਹੜੀ ਹੈਗੀ ਆ ਉਹ ਵੀ ਬਰਕਰਾਰ ਹੈ, ਉਹਦੇ ਨਾਲ ਬਾਕੀ ਦੀਆਂ ਪ੍ਰੋਬਲਮਾਂ ਜਿਹੜੀਆਂ ਹੈਗੀਆਂ ਅਸੀਂ ਉਹ ਕਵਰ ਕਰਾਂਗੇ। ਇਹ ਤੋਂ ਇਲਾਵਾ ਸਾਡੀ ਨਿਰੋਗਿਆ ਅੰਮ੍ਰਿਤ
ਜ਼ਰੂਰਤ ਹੈਗੀ ਆ, ਜਿਨ੍ਹਾਂ ਨੂੰ ਕੁਛ ਹੋਰ ਗੰਭੀਰ ਸਮੱਸਿਆਵਾਂ ਹੈਗੀਆਂ ਆ, ਉਹ ਨਿਰੋਗਿਆ ਅੰਮ੍ਰਿਤ ਸਾਡੇ ਕੋਲੋਂ ਲਿਜਾ ਸਕਦੇ ਆ, ਉਹਨਾਂ ਨੇ ਵੀ ਠੀਕ ਕਰਨਾ। ਲੇਕਿਨ ਸਭ ਤੋਂ ਪਹਿਲਾਂ ਸਾਡੇ ਜਿਹੜੇ ਸਵਾਸ ਹੈਗੇ ਆ, ਹੈ ਨਾ, ਜਦੋਂ ਆਪਾਂ ਦੇਖੋ ਧਿਆਨ ਸਾਧਨਾ ਵੀ ਕਰਦੇ ਹਾਂ ਉਹਦੇ ਵਿੱਚ ਵੀ ਸਭ ਤੋਂ ਪਹਿਲਾਂ ਇਹ ਕਿਹਾ ਜਾਂਦਾ ਹੈ ਵੀ ਸਾਡੇ ਕੋਲ ਸਵਾਸਾਂ ਦੀ ਪੂੰਜੀ ਹੈਗੀ ਆ। ਸਭ ਤੋਂ ਪਹਿਲਾਂ ਆਪਾਂ ਆਪਣੀ ਉਸ ਪੂੰਜੀ ਨੂੰ ਸੰਤੁਲਿਤ ਕਰਨਾ ਹੈ, ਉਹ ਜਿਹੜੇ ਸਵਾਸ ਸਾਡੇ ਹੈਗੇ ਆ ਧਿਆਨ ਉਹਨਾਂ 'ਤੇ ਕੇਂਦਰਿਤ ਕਰਨਾ ਹੈ। ਜਦੋਂ ਸਾਡੀ ਉਹ ਨਾਸਿਕਾ ਦੇ ਨਾਲ ਸਵਾਸਾਂ ਦੀ ਪੂੰਜੀ ਆਪਾਂ ਸੰਤੁਲਿਤ ਕਰ ਲਈ ਤਾਂ ਬਾਕੀ ਦੀਆਂ ਬਿਮਾਰੀਆਂ ਠੀਕ ਕਰਨਾ ਜਿਹੜਾ ਹੈਗਾ ਆ ਉਹ ਬਹੁਤ ਆਸਾਨ ਹੋ ਜਾਣਗੀਆਂ। ਔਰ ਜਦੋਂ ਉਹ ਇਹ ਠੀਕ ਹੋ ਗਿਆ ਕੰਮ, ਸਾਡਾ ਦਿਮਾਗ ਸਾਡਾ ਸ਼ਾਂਤ ਰਹਿਣਾ ਸ਼ੁਰੂ ਹੋ ਗਿਆ, ਅਤੇ ਫਿਰ ਜਿਹਨਾਂ ਕੰਮਾਂ ਦੇ ਵਿੱਚ ਸਾਨੂੰ ਸਫਲਤਾ ਵੀ ਨਹੀਂ ਮਿਲਦੀ ਉਹ ਸਫਲਤਾ ਵੀ ਮਿਲੇਗੀ, ਕਿਉਂਕਿ ਅਸੀਂ ਮਨ ਨੂੰ ਇਕਾਗਰ ਕਰ ਸਕਦੇ ਹਾਂ। ਦਿਮਾਗ ਜਦੋਂ ਸ਼ਾਂਤ ਹੋ ਗਿਆ ਅਤੇ ਉਸ ਸ਼ਾਂਤੀ ਦੇ ਨਾਲ ਉਸ ਸਥਿਰਤਾ ਦੇ ਨਾਲ ਅਸੀਂ ਫਿਰ ਵਧੀਆ ਫੈਸਲੇ ਲੈ ਸਕਦੇ ਹਾਂ। ਉਹਦੇ ਲਈ ਜ਼ਰੂਰੀ ਹੈਗਾ ਜੀ ਨਾਸਿਕਾ ਅੰਮ੍ਰਿਤ ਨੂੰ ਨੱਕ ਦੇ ਵਿੱਚ ਪਾਉਣਾ। ਜਦੋਂ ਇਹ ਨਾਸਿਕਾ ਅੰਮ੍ਰਿਤ ਯੂਜ਼ ਹੋਣ ਲੱਗ ਪਈ ਤਾਂ ਨਾਸਿਕਾ ਨੇ ਫਿਰ ਤੁਹਾਡੀ ਜਿਹੜੀ ਨੈਗੇਟਿਵਿਟੀ ਆ ਉਹਨੂੰ ਪੋਜ਼ਿਟਿਵਿਟੀ ਦੇ ਵਿੱਚ ਬਦਲਣਾ ਸਟਾਰਟ ਕਰ ਦੇਣਾ। ਤੁਹਾਡੀਆਂ ਸਮੱਸਿਆਵਾਂ ਜਿੰਨੀਆਂ ਆਪਾਂ ਜ਼ਿਕਰ ਕੀਤਾ ਹੈਗਾ ਆ ਉਹ ਸਾਰੀਆਂ ਜੜ੍ਹ ਤੋਂ ਖਤਮ ਕਰਨ ਦਾ ਮਾਦਾ ਰੱਖਦੀ ਹੈ ਨਾਸਿਕਾ। ਜੀ ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਦੇ ਲਈ। ਸੋ ਇਹ ਤਸਵੀਰਾਂ ਨੇ ਜਿਹੜੀਆਂ ਅਸੀਂ ਤੁਹਾਨੂੰ ਦਿਖਾਈਆਂ ਨੇ ਫਗਵਾੜਾ ਦੇ ਖੇੜਾ ਰੋਡ ਦੀਆਂ। ਇਸ ਵੇਲੇ ਅਸੀਂ ਜਿਹੜਾ ਦੀ ਗ੍ਰੇਟ ਪਾਥ ਆਯੁਰਵੇਦਾ ਦੇ ਉੱਤੇ ਮੌਜੂਦ ਹਾਂ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ। ਜਦੋਂ ਅਸੀਂ ਅੰਮ੍ਰਿਤਸਰ ਵਾਲੇ ਪਾਸੇ ਤੋਂ ਆਉਂਦੇ ਹਾਂ ਜਾਂ ਲੁਧਿਆਣੇ ਵਾਲੇ ਪਾਸੇ ਤੋਂ ਆਉਂਦੇ ਹਾਂ ਤਾਂ ਇਹ ਖੇੜਾ ਰੋਡ ਹੈ, ਇਹ ਖੇੜਾ ਰੋਡ ਦੇ ਉੱਤੋਂ ਹੋ ਕੇ ਨਾਲ ਹੀ ਗੁਰੂ ਰਾਮਦਾਸ ਜੀ ਦਾ ਜਿਹੜਾ ਗੁਰਦੁਆਰਾ ਸਾਹਿਬ ਵੀ ਸੁਸ਼ੋਭਿਤ ਹੈ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਦਿੰਦੇ ਹਾਂ ਗ੍ਰੇਟ ਪਾਥ ਆਯੁਰਵੇਦਾ ਦੇ ਨਾਂ ਦੇ ਉੱਤੇ ਜਿਹੜਾ ਇਹ ਇੱਥੇ ਵੈਦ ਜੀ ਦਾ, ਵੈਦ ਸੰਜੀਵ ਕੁਮਾਰ ਹੋਰਾਂ ਦਾ ਜਿਹੜਾ ਦਵਾਖਾਨਾ ਮੌਜੂਦ ਹੈ। ਸੋ ਫਿਲਹਾਲ ਇਸੇ ਉਮੀਦ ਨਾਲ, ਇਸੇ ਆਸ ਨਾਲ ਕਿ ਹਮੇਸ਼ਾ ਦੀ ਤਰ੍ਹਾਂ ਹੋਰ ਵੀਡੀਓ ਦੇ ਵਾਂਗੂ ਇਸ ਵੀਡੀਓ ਨੂੰ ਵੀ ਤੁਸੀਂ ਪਿਆਰ ਦਿਓਗੇ, ਫਿਰ ਵੀ ਇਹ ਵੀਡੀਓ ਦੇਖਣ ਤੋਂ ਬਾਅਦ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਇੱਕ ਨੰਬਰ ਹੈ ਜਿਹੜਾ ਨੀਚੇ ਵੈਦ ਸੰਜੀਵ ਹੋਰਾਂ ਦਾ ਦਿੱਤਾ ਹੋਇਆ, ਤੁਸੀਂ ਉਸ ਨੰਬਰ ਦੇ ਉੱਤੇ ਕਾਲ ਕਰਕੇ ਆਪਣੇ ਸਵਾਲਾਂ ਦੀ ਜਿਹੜੀ ਤ੍ਰਿਪਤੀ ਆ ਉਹ ਕਰ ਸਕਦੇ ਹੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।